जस्ट भी देख रहे हो तुसी, मैं केपी सिंह टू द पॉइंट वे तुहाडा सब दा स्वागत करता। अंदोलन किसानों का होर तिखा हो गया, रेल रोको अंदोलन आ वो पक्के तौर पर लगा दिता गया। किसानों ने ऐलान कर दिता कि जो तक साडियां मंगां नहीं मनिया जांदियां ये अंदोलन नहीं रुकेगा। पर इस नूं किन्नी अहमियत दित्ती जा रही है, किन्नी कवरेज मिल रही है, एक बहुत महत्वपूर्ण सवाल ने। पर इस सब दे विचाले श्रोमणी अकाली दल ने तीन तख्तों तो किसान मार्च है उसका आगाज़ किया, उसनों अंजाम तक पहुँचाने लिए चंडीगढ़ वाल कूच कर दिता। जो उन्होंने सवाल किया गया कि चंडीगढ़ क्यों जा रहे हो, वह कहते हजे तो यह हलूना दिता, दिल्ली भी जावे। इस सब के विचाले राहुल गांधी का पंजाब दौरा, उसका ऐलान हो गया, उसका फैसला हो गया कि कितों ट्रैक्टर से चढ़नगे तो कितों तक जाएंगे, किन्ने किलोमीटर का सफ़र करेंगे। इस सब के नाल भारतीय जनता पार्टी आपके तरीके समझाने लगी हुई है कि किसानों को गुमराह किया जा रहा है, सारे के पक्ष सुनने पैणगे। इस दे विचाले आम आदमी पार्टी कहती है ग्राम सभा के मते पवा के असी इस कानून के खिलाफ जिहड़ा कोर्ट में मामला जाएगा उसनों मजबूत करने लगे हुए हैं। पर कुल मिला के सवाल यह है, किसानों ने रेल की रफ्तार रोकी है, सियासत केड़ी गड्डी ते सवार है। सब तो पहला सुन लिए किसान की कह रहे हैं, सियासत की कह रही है, उस तो बाद इस डिबेट को अगे बतावांगे। गवर्नर साहब नू एक अपना रोस पत्र दवांगे जिहड़ा वो राष्ट्रपति जी नू कहन कि इस काले कानून नू वापस करे, जिस गैर डेमोक्रेटिक तरीके दे नाल धक्के दे नाल ये बिल ये कानून बनाए गए ने, इन्हां कानूनां नू वापस लिता जाए, एक बार फिर लोक सभा ते राज्य सभा दा सत्र बुलाया जाए जिथे किसानों की शंकावां मुश्किलों नू सारी चीज़ों नू दूर करते हुए विरोधियों नू नाल लैंदे हो सारी पार्टियां की सहमति दे नाल एक इहो जिहा बिल बनाया जाए जिहदे विच MSP लाजमी होए, जिहदे विच पंजाब हरियाणा विच जिवें सरकारी खरीद चलदी है लाजमी होए। सीधी मार्च गवर्नर हाउस जाऊगी जिथे दे पंजाब दे गवर्नर नू मेमोरेंडम दिता जाऊगा कि सेंटर की सरकार तो खास करके राष्ट्रपति को बेनती है कि यह दो हाउसेज नू फिर तो बुलाया जाए। देश के किसान जिहड़े संघर्ष कर रहे हैं क्योंकि जिहड़ा काला कानून है उन्हां दे बड़ा खिलाफ़ है, तो उस कानून नू फिर तो रद्द किया जाए। तो अकाली दल दोने इस सारी जो लोक लहर है इनू ढा लाउण लगे हुए ने, वो तो इस दौड़ च लगे ने दिखाउण लई भी साढ़े नाल वध लोग ने। कांग्रेस कहती है राहुल गांधी नू बुलाया उन्होंने ये इकट्ठ दिखा के वो दिखाउणा चाहते भी साढ़े नाल वध लोग ने, तो अकाली दल दिखाउणा चाहता साढ़े नाल ने। पर असल दे विच ये दोने मुकाबला किहदे नाल कर रहे ने, किसान यूनियन नाल, क्योंकि उस दिन प्रोग्राम रखे है जिस दिन किसान यूनियन ने रखे ने। ये कोई जिहड़ा है सधारण नहीं गल, ये सोची समझी साजिश है भी 25 नू पहला ते फिर 1 तरीक नू अकाली दल दे प्रोग्राम। पिंडां वालिआं ने करना कि तो पक्किआ होइआ हुंदा, असीं इत्थे देगां भी चाढ़ांगे, चाहां भी बनणगीआं, रोटियां भी पकणगीआं, जिथे इत्थे साडे टोल मतलब टोल प्लाजिआं ते लागे माला मूहरे लागे जां रिलायंस दे पंपां मूहरे लागे, असीं जिवें मोर्चिआं दे विच राशन सप्लाई करेगा पक्किआ होइआ राशन असीं थां थां भेजांगे। उहदे तहत ही अज सारे पंजाब दे विच साडीआं पंजाब दीआं 31 किसान जथेबंदियां वल्लों और नाल साडे जो होर साडी मदद कर रहे ने सारा पंजाब वासी जां समाजवासी जां हर वर्ग जो साडा मदद कर रहा साडे नाल है, और ऑर्डिनेंस नूं वापस कराउण वास्ते जिहड़ा संघर्ष साडा है लगातार है, ये एंड टाइम कोई टाइम नहीं है, इसका पीरियड नहीं है, लगातार साडा संघर्ष जो रेलवे ते है एंड ट्रैक ते चलना हैगा सारे पंजाब दे विच। साडा फरीदकोट दे विच दो जगह दे उत्ते फरीदकोट और साडा इस दे नाल नाल जैतो जिहड़ा हैगा वो जिहड़ा रेलवे ट्रैक असीं जाम कीता। वड्डा सवाल इस डिबेट दे विच असी इह पुछांगे कि खेती कानूनों विरुद्ध सियासी काफले किसानों के अंदोलन का राह रोक रहे हैं, इस सवाल पर असी चर्चा करांगे। पैनल साडा मौजूद है, उन्होंने तुहाडा तारुफ करा रहे हैं, प्रोफेसर मनजीत सिंह पोलिटिकल एनालिस्ट ने, तो डॉक्टर कमलजीत सिंह सोही भारतीय जनता पार्टी के किसान मोर्चे के कौमी बुलारे ने। डॉक्टर सोही तुहाडा भी स्वागत है, प्रोफेसर मनजीत सिंह तुहाडा भी स्वागत है, हरदीप सिंह किंगरा कांग्रेस के चीफ स्पोक्सपर्सन ने, किंगरा साहब तुहाडा भी बहुत स्वागत है। श्रोमणी अकाली दल सत श्री अकाल जी, पर श्रोमणी अकाली दल के बुलारे उन्होंने नैटवर्क है वो साढ़े नाल कनैक्ट नहीं हो पा रहा क्योंकि वो इस वक्त गड्डिया तो सवार ने ते अंदोलन में रुझे हुए हैं, तो किसान जथेबंदियों का नुमाइंदा भी इस करके नहीं पार्टीसपेट कर पा रहा क्योंकि उन्होंने भी रेलां रोकी हुई हैं। पर असी इन सियासतदानों तो समझने की कोशिश करा कि
कि ये किसान के अंदोलन को खराब तो नहीं कर रहे। सब तो पहला सवाल डॉक्टर सोई तुहानू करना चाहूँगा। डॉक्टर सोई जी, जी, जी। भारतीय जनता पार्टी का पंजाब विच जो सोशल बाइकाट करन दा ऐलान किया गया किसान जथेबंदियों वालों, सर मेरा सवाल यह है कि तुसी सारे रल मिल के एक टेबल ते बैठ के गलबात करके सारे कट्ठे होकर सर केंद्र वाल क्यों नहीं कूच करते, उत्थे जाके गलबात क्यों नहीं कर पाते कि तुसी आपदे फैसले ते अड़े हुए हैं कि असी गलबात करनी नहीं अगे? पहला तो केपी जी तुहाडे सारे किसान वीर जिहड़े प्रोग्राम सुनते पे ने उन्हां नूं हाथ जोड़ के सत श्री अकाल फतेह बुलाना। वाहिगुरू जी का खालसा, वाहिगुरू जी की फतेह। जी तुहाडी फतेह कबूल है सर। सवाल बहुत वाजिब हैगा केपी जी, असी किसान जथेबंदियों नूं खुला सद्दा दिता है, उहदे वास्ते साडे प्रदेश जिहड़ा लीडरशिप हैगी है उन्होंने 8 मैंबरी कमेटी भी बनाई है तो उन्होंने ओपनली किया कि तुसीं जिहड़े वी साडे तुहाडे खदशे हैगे ने, कोई तुहाडे शक शुभा हैगे ने, तुहाडे कोई सवाल हैगे ने, असी ओपन आर्म्स दे नाल तुहाडे खदशे दूर करन लई वचनबद्ध हां। साडे कौमी प्रधान जिहड़े किसान मोर्चे दे ने कल चंडीगढ़ च सीगे, उन्होंने हरियाणा के वास्ते प्रेस कॉन्फ्रेंस भी की, चंडीगढ़ च असी परसों एक ट्रैक्टर रैली भी कढ़ी सीगी, असी बिल्कुल ओपन हाँ। साडा बेसिक मोटिव हैगा किसानां दी जीवन पद्धर उच्चा चकना, किसानां दी आमदन दुगनी करनी, दबले कुचले किसानां नूं चक के मेन स्ट्रीम च लैके आना। अज जिहड़ियां किसानां दीआं खुदकुशियां हो रही ने वह खुदकुशियां नूं ठल पानी रोकना, उन्हां दा जीवन सुधारना। वह जिहड़े किसानी अज सड़कां ते रुलदी पई है पिछले 70 साल तो बर्बाद कर छड्डिया कांग्रेस सरकारां ने, असीं उहनूं ठीक करना चाहुंदे आ। मिस्टर सोई जदों तुसीं 70 साल कहिंदे ना सर, तुसीं आपदी सरकार वी विच लै लैंदे हो वाजपाई साहब वाली भी ना, क्या करो सर? दुर्दशा हुई है असीं 6 साल ठीक करने की कोशिश कर रहे हैं केपी जी, तो ठीक करने च जो भी साडे कोल चाहे वह असीं प्राइम मिनिस्टर किसान निधि जी हो, सम्मान निधि जी 72,000 करोड़ 6,000 रुपया हर वरे किसानों के खाते च पाना शुरू किया, चाहे असी 1,00,000 करोड़ का किसान। डॉक्टर सोई सर सवाल खेती कानून से आके रुकया हुआ, आप प्रचार ना करिए सर बेहतर रहेगा, सर आप प्रचार ना करिए। मैं खेती कानून से तुहाडी राय लै रहा डॉक्टर सोई, मैं एक बड़ा सधारण सवाल किया सीगा, तुसीं क्या किसान जथेबंदी लई असीं बाहां खोली होईआं सर, बाहां सर अज खोल रहे हो, तुसीं पहलां किसान जथेबंदियों नूं पुछा तक नहीं तुसीं जदों खेती कानून बनाते सर, उह तां तुसीं किसे जथेबंदी नूं सद्दिआ? मैं तुहाडे चैनल राहीं आ वी क्लीयर करना चाहुंदा, जदों दे आ खेती कानून असीं बनाउण दे वल चले आ, सारियां किसान जथेबंदियां नाल कई कई वारी मीटिंगां होईआं, राज्यवाल होना नूं पुछ लो सर, ऑन रिकॉर्ड दस दो। डॉक्टर सोई ये पोलिटिकल स्टेटमेंट सर, ऑन रिकॉर्ड दस दो केड़ी जथेबंदी नाल कदों किन्ने बैठक कीती सर, जदों तुसीं मैनूं अगले प्रोग्राम जे बनाओगे मैं लिस्ट बना के लै आवांगा सर। मैं ब्रेक लै लैणा सर, ब्रेक ते पुछ लो सर जिन्नी लंबी कहो। डॉक्टर सोई जिन्नी लंबी ब्रेक कहोगे सर उन्नी लंबी ब्रेक लै लूंगा, कृपा करके कन्फर्म करके मैं दस दो सर किदन केड़ी किसान जथेबंदी नाल तुसीं बैठक कीती है। केपी जी तुसीं इदां दा एक सवाल पुछ लिया जिहड़ा कि एडमिनिस्ट्रेटिव रिलेटेड हैगा, जिहड़ियां मीटिंगां होईयां ने किदों किदों होईयां ने, की नतीजा निकलिया, अगली बारी जदों तुसीं बुलाओगे वन टू वन कर लियो तुहानूं सारियां मीटिंगां दी इन दी प्रेजेंस ऑफ। चलो डॉक्टर सोई मैं सवाल सुधार दिंदा, एक किसान जथेबंदी दस दो सर जिहड़ी बीजेपी दे नाल खड़ी है इस वक्त। देखो आ मतलब नहीं है कि बीजेपी दे नाल केड़ी किसान जथेबंदी खड़ी है जां केड़ी किसान जथेबंदी नहीं खड़ी, मतलब हैगा कि आ जिहड़े किसान सुधार बिल असीं लै के आए हां खुद पता है कि 85% जिहड़ा किसान है उहदी जमीन 5 हेक्टेयर तो थले है, मतलब कि 5 किल्लिया 2 हेक्टेयर तो थले, मतलब 5 किल्लिया तो थले है, उन्हां चों वी अद्धे किसानां दी जमीन 2 किल्लिया तो थले है। हुण जिहड़े किसान दी जमीन जिहड़ी है 85% दी जिहदी 5 किले तो थले है उहनूं इस वक्त की सिचुएशन उहदी बनी हुई है, तुसीं उह ते ध्यान दिओ, आपां इहनूं ध्यान दईए कि किहड़ी किसान जथेबंदी ने की करना हैगा। आ ते इस वक्त मैं बिल्कुल फिर तुहाडे चैनल राहीं कहना चाहुंदा, कोई भी किसानां दे हक च बोलदा है, किसानां दा हितैषी है,
ਉਹਦੇ ਵਾਸਤੇ ਸਾਡੇ ਦਰਵਾਜ਼ੇ ਖੁੱਲੇ ਹੋਏ ਨੇ 24 ਘੰਟੇ ਖੁੱਲੇ ਨੇ ਮੇਰਾ ਨੰਬਰ ਨੋਟ ਕਰ ਲਓ ਮੈਂ ਤੁਹਾਨੂੰ ਖੁਦ ਹਿੰਦੁਸਤਾਨ ਦੇ ਐਗਰੀਕਲਚਰ ਮੰਤਰੀ ਨਾਲ ਮਿਲਾ ਕੇ ਲੈ ਕੇ ਆਊਂਗਾ ਜਿਹੜਾ ਵੀ ਇਨਕਲੂਡਿੰਗ ਤੁਸੀਂ ਪ੍ਰੋਫੈਸਰ ਮਨਜੀਤ ਸਿੰਘ ਹੋਰ ਵੀ ਕੋਈ ਮਿਲਣਾ ਚਾਹੁੰਦਾ ਅਸੀਂ ਖੁੱਲੇ ਦਰਵਾਜ਼ੇ ਰੱਖੇ ਆ ਚਲੋ ਡਾਕਟਰ ਸੋਈ ਤੁਸੀਂ ਔਨ 에ਅਰ ਇਹ ਗੱਲ ਕਹਿ ਰਹੇ ਹੋ ਸਰ ਮੈਂ ਵੈਲਕਮ ਕਰਦਾ ਮੈਂ ਤਾਂ ਸਰ ਇੱਕ ਹੀ ਗੱਲ ਕਹਿਣਾ ਸਰ ਇੱਥੇ ਤੁਸੀਂ ਕੇਂਦਰੀ ਖੇਤੀਬਾੜੀ ਮੰਤਰੀ ਨੂੰ ਬਿਠਾ ਦਿਓ ਸਰ ਸਾਡੇ ਸਾਹਮਣੇ ਅਸੀਂ ਸਵਾਲ ਕਰ ਲੈਣੇ ਉਹਨਾਂ ਨੂੰ ਕਿਸਾਨ ਜਥੇਬੰਦੀਆਂ ਨੂੰ ਲੈ ਜਾਂਦੇ ਨਾ ਉਹ ਤਾਂ ਕਈ ਵਾਰੀ ਆਨ ਨੂੰ ਤਿਆਰ ਸਰ ਇੱਥੇ ਬਿਠਾ ਦਿਓ ਸਟੂਡੀਓ 'ਚ ਸਰ ਸਟੂਡੀਓ 'ਚ ਖੇਤੀਬਾੜੀ ਮੰਤਰੀ ਡਾਕਟਰ ਸੋਈ ਸਟੂਡੀਓ 'ਚ ਬਿਠਾ ਦਿਓ ਸਰ ਉਹਨਾਂ ਨੂੰ ਕੇਂਦਰੀ ਖੇਤੀਬਾੜੀ ਮੰਤਰੀ ਸਾਹਿਬ ਨੂੰ ਅਸੀਂ ਸਰ ਸਵਾਲ ਪੁੱਛ ਲਾਂਗੇ ਉਹਨਾਂ ਨੂੰ ਜਦੋਂ ਤੁਸੀਂ ਕਹੋਗੇ ਉਹਨਾਂ ਨੂੰ ਵੀ ਬਿਠਾ ਦੇਵਾਂਗੇ ਕੱਲ ਸਾਡੇ ਕਿਸਾਨ ਦੇਖੋ ਕੀ ਹੁੰਦਾ ਸਰ ਸਾਡੇ ਦਰਵਾਜ਼ੇ ਖੁੱਲੇ ਆ ਸਰ ਕਈ ਚੈਨਲਾਂ ਤੇ ਆ ਸਾਡੇ ਦਰਵਾਜ਼ੇ ਖੁੱਲੇ ਆ ਕੱਲ ਹੀ ਬਿਠਾ ਦਿਓ ਸਰ ਕੱਲ ਬਿਠਾ ਦਿਓ ਸਰ ਅਸੀਂ ਤਿਆਰ ਆ ਸਰ ਜੇਪੀ ਜੀ ਕਈ ਚੈਨਲਾਂ ਤੇ ਆ ਕੇ ਉਹਨਾਂ ਨੇ ਕੀਤਾ ਹੈਗਾ ਬਾਕੀ ਤੁਹਾਡੀ ਜਿਹੜੀ ਗੱਲ ਆ ਆ ਮੈਂ ਸੁਣ ਲਈ ਮੈਂ ਉਹਨਾਂ ਨਾਲ ਗੱਲ ਕਰ ਲੈਣਾ ਜੇ ਫ੍ਰੀ ਹੋਣਗੇ ਅਗਲੇ ਹਫਤੇ ਦੇ ਵਿੱਚ ਤੇ ਮੈਂ ਤੁਹਾਨੂੰ ਕੋ ਟਾਈਮ ਲਾ ਕੇ ਤੁਹਾਨੂੰ ਸਾਹਮਣੇ ਬਿਠਾ ਦਾਂਗਾ ਠੀਕ ਹੈ ਸਰ ਵੈਲਕਮ ਕਰਦਾ ਮੈਂ ਇੱਕ ਛੋਟਾ ਬ੍ਰੇਕ ਲੈਣੇ ਆ ਬ੍ਰੇਕ ਤੋਂ ਵਾਪਸ ਆਵਾਂਗੇ ਬਹੁਤ ਸਾਰੇ ਸਵਾਲ ਆ ਜਿਨੇ ਪੁੱਛਨੇ ਬੰਦੇ ਆ ਪਰ ਵਾਜੇ ਸਵਾਲ ਹੋਣੇ ਚਾਹੀਦੇ ਆ ਤੁਹਾਡੇ ਸਵਾਲਾਂ ਦੇ ਵਿੱਚ ਵਜਨ ਹੋਣਾ ਚਾਹੀਦਾ ਸਿਆਸਤ ਹੈ ਤੁਹਾਡੇ ਸਵਾਲਾਂ ਨੂੰ ਪਾਸੇ ਕਰਨ ਦੀ ਕੋਸ਼ਿਸ਼ ਵਿੱਚ ਹੈ ਇਹ ਨਹੀਂ ਹੈ ਜਿਹੜੀ ਸਟੂਡੀਓ 'ਚ ਬੈਠੀ ਸਿਆਸਤ ਹੈ ਮੈਂ ਸਾਰੀ ਸਿਆਸਤ ਦੀ ਗੱਲ ਕਰਦਾ ਪਿਆ ਉਹ ਕਿਸਾਨ ਦਾ ਸਵਾਲ ਆ ਜਿਹੜਾ ਉਸ ਦਾ ਰਾਹ ਰੋਕਣ ਦੀ ਕੋਸ਼ਿਸ਼ ਵਿੱਚ ਹੈ ਜਿਉਂ ਸਿਆਸਤ ਗੱਡੀਆਂ 'ਤੇ ਸਵਾਰ ਹੋ ਰਹੀ ਹੈ ਇਹਦਾ ਮਤਲਬ ਕਿਸਾਨੀ ਅੰਦੋਲਨ ਨੂੰ ਢਾਹ ਲਾਉਣ ਵਿੱਚ ਲੱਗੇ ਹੋਏ ਆ ਸਵਾਲ ਇਹ ਖੜਾ ਹੋਇਆ ਇਸ ਸਵਾਲ ਦਾ ਜਵਾਬ ਲੈਣਾ ਹੈ ਪ੍ਰੋਫੈਸਰ ਮਨਜੀਤ ਸਿੰਘ ਤੋਂ ਕਿ ਕਿਸਾਨ ਅੰਦੋਲਨ ਨੂੰ ਇਹ ਸਿਆਸੀ ਗੱਡੀਆਂ ਕਿਤੇ ਖਰਾਬ ਤਾਂ ਨਹੀਂ ਕਰ ਰਹੀਆਂ ਵਾਪਸ ਆ ਰਿਹਾ ਚਲੋ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਖੇਤੀ ਕਾਨੂੰਨਾਂ ਵਿਰੁੱਧ ਸਿਆਸੀ ਕਾਫਲੇ ਕਿਸਾਨਾਂ ਦੇ ਅੰਦੋਲਨ ਦਾ ਰਾਹ ਤਾਂ ਨਹੀਂ ਰੋਕ ਰਹੇ ਇਸ ਸਵਾਲ 'ਤੇ ਅਸੀਂ ਬਹਿਸ ਕਰ ਰਹੇ ਹਾਂ ਹਰਜੀਤ ਸਿੰਘ ਕਿੰਗਰਾ ਬੜਾ ਸਧਾਰਨ ਸਵਾਲ ਹੈ ਜੇ ਜਵਾਬ ਦੇ ਸਕਦੇ ਹੋ ਤਾਂ ਕਿਰਪਾ ਕਰਕੇ ਦੇ ਦਿਓ ਮੈਨੂੰ ਰਾਹੁਲ ਗਾਂਧੀ ਨੂੰ ਹੁਣ ਤੁਸੀਂ ਟਰੈਕਟਰ 'ਤੇ ਚੜਾਉਣਾ ਸਰ ਪੰਜਾਬ ਦੇ ਵਿੱਚ ਮੇਰਾ ਸਵਾਲ ਹੈ ਹਰਦੀਪ ਸਿੰਘ ਕਿੰਗਰਾ ਰਾਹੁਲ ਗਾਂਧੀ ਜਦੋਂ ਇਹ ਖੇਤੀ ਬਿੱਲ ਉੱਥੇ ਪਾਸ ਹੋਏ ਉੱਥੇ ਪੇਸ਼ ਹੋਏ ਰਾਹੁਲ ਗਾਂਧੀ ਪਾਰਲੀਮੈਂਟ ਦੇ ਵਿੱਚ ਮੌਜੂਦ ਸੀ ਜਾਂ ਨਹੀਂ ਹਰਦੀਪ ਸਿੰਘ ਕਿੰਗਰਾ ਇਹ ਤਾਂ ਸਾਰਿਆਂ ਨੂੰ ਪਤਾ ਹੈ ਕਿ ਵੀ ਇਹ ਤਾਂ ਕੋਈ ਸਵਾਲ ਕਰਨ ਵਾਲੀ ਗੱਲ ਹੀ ਨਹੀਂ ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਹੈ ਸਰ ਮੈਨੂੰ ਨਹੀਂ ਪਤਾ ਪਲੀਜ਼ ਦੱਸ ਦਿਓ ਤਾਂ ਲੱਗ ਜਾਏਗਾ ਪਤਾ ਲੇਕਿਨ ਜਿਹੜੀ ਤੁਸੀਂ ਗੱਲ ਕੀਤੀ ਨਾ ਸਰ ਮੈਨੂੰ ਨਹੀਂ ਪਤਾ ਹਰਦੀਪ ਸਿੰਘ ਕਿੰਗਰਾ ਪਲੀਜ਼ ਸਰ ਮੈਨੂੰ ਨਹੀਂ ਪਤਾ ਸਰ ਮੈਨੂੰ ਕਿਰਪਾ ਕਰਕੇ ਦੱਸ ਦਿਓ ਰਾਹੁਲ ਗਾਂਧੀ ਪਾਰਲੀਮੈਂਟ ਵਿੱਚ ਸੀ ਜਾਂ ਨਹੀਂ ਉਹਦੇ ਕੋਈ ਕਾਰਨ ਹੋ ਸਕਦੇ ਆ ਨਾ ਹੋਣ ਦੇ ਅੱਛਾ ਚਲੋ ਜ਼ਰੂਰੀ ਤਾਂ ਨਹੀਂ ਗਾ ਪਾਰਲੀਮੈਂਟ 'ਚ ਨਾ ਹੋਣਾ ਜਿਹੜਾ ਉਹ ਕੋਈ ਇਹ ਤਾਂ ਨਹੀਂ ਕਿ ਤੁਸੀਂ ਬਿੱਲ ਦੀ ਸਪੋਰਟ ਕਰਦੇ ਹੋ ਜੇ ਪਾਰਲੀਮੈਂਟ 'ਚ ਨਹੀਂ ਹੈਗੇ ਬਿਲਕੁਲ ਨਹੀਂ ਇਹ ਹੋ ਸਕਦਾ ਕਿ ਜੇ ਮੈਂ ਪਾਰਲੀਮੈਂਟ 'ਚ ਨਹੀਂ ਅਟੈਂਡ ਕੀਤੀ ਤਾਂ ਮੈਂ ਬਿੱਲ ਦੀ ਸਪੋਰਟ ਕਰ ਦਾਂਗਾ ਐਕਟ ਬਣਨ ਦੇ ਵਿੱਚ ਨੋ ਸਰ ਇੱਕ ਹਰਦੀਪ ਸਿੰਘ ਕਿੰਗਰਾ ਅਕਸਰ ਇਹ ਮੰਨਿਆ ਜਾਂਦਾ ਕਿ ਜੋ ਤੁਸੀਂ ਪਾਰਲੀਮੈਂਟ 'ਚੋਂ ਬਾਹਰ ਹੁੰਦੇ ਆ ਤਾਂ ਇਹ ਅਣਐਲਾਨੀ ਸਪੋਰਟ ਹੁੰਦੀ ਆ ਨਹੀਂ ਬਿਲਕੁਲ ਕੋਈ ਅਣਐਲਾਨੀ ਸਪੋਰਟ ਕਰਨ ਤੋਂ ਬਾਅਦ ਜੇ ਤੁਸੀਂ ਕਹਿ ਦਿਓ ਵੀ ਅਣਐਲਾਨੀ ਸਪੋਰਟ ਕੀਤੀ ਆ ਉੱਥੇ ਤਾਂ ਬਿੱਲ ਨੇ ਪਾਸ ਹੋਣਾ ਹੀ ਸੀਗਾ ਮੈਜੋਰਿਟੀ ਇਸ ਤਰ੍ਹਾਂ ਦੀ ਸੀ ਤੁਸੀਂ ਬਿੱਲ ਨੂੰ ਰੋਕ ਸਰ ਰਾਜ ਸਭਾ 'ਚ ਰੋਕ ਸਕਦਾ ਸੀ ਕਿ ਨਹੀਂ ਤੁਸੀਂ ਵਾਰ ਵਾਰ ਕਹਿੰਦੇ ਹੋ ਹਰਦੀਪ ਸਿੰਘ ਕਿੰਗਰਾ ਰਾਜ ਸਭਾ 'ਚ ਰੋਕ ਸਕਦਾ ਸੀ ਕਿ ਨਹੀਂ ਦੇਖੋ ਮੈਂ ਤੁਹਾਨੂੰ ਦੱਸ ਦਾਂਗਾ ਕੋਈ ਰੋਕ ਨਹੀਂ ਸਕਦਾ ਗਾ ਤੁਸੀਂ ਜਾਣਦੇ ਹੋ ਜਦੋਂ ਉੱਥੇ ਮੈਂ ਬਹੁਤ ਵਾਰੀ ਪਾਰਲੀਮੈਂਟ ਦੇ ਵਿੱਚ ਆਫੀਸਰ ਗੈਲਰੀ 'ਚ ਬੈਠਾਂਗਾ ਕਿਸੇ ਵੀ ਬਿੱਲ ਦੇ ਉੱਤੇ ਪਹਿਲਾਂ ਪਤਾ ਲੱਗ ਜਾਂਦਾ ਵੋਟਿੰਗ ਦਾ ਕੀ ਹੋਣਾ ਕੀ ਨਹੀਂ ਹੋਣਾ ਕਿਉਂਕਿ ਵਿਪ ਇਸ਼ੂ ਕਰ ਦਿੰਦੀ ਹੈ ਰੂਲਿੰਗ ਪਾਰਟੀ ਜਦੋਂ ਵਿਪ ਇਸ਼ੂ ਕਰਦੀ ਹੈ ਉਹਨਾਂ ਦੇ ਨੰਬਰਸ ਆਰ ਮੋਰ ਇਹਦੇ 'ਚ ਕੋਈ ਲੋੜ ਹੀ ਨਹੀਂ ਭਾਵੇਂ ਸਾਰੀ ਅਪੋਜੀਸ਼ਨ ਨਾ ਹੁੰਦੀ ਤਾਂ ਵੀ ਬਿੱਲ ਪਾਸ ਹੋ ਜਾਣਾ ਸੀਗਾ ਟੈਕਨੀਕਲੀ ਸੋ ਇਸ ਕਰਕੇ ਔਰ ਜੋ ਵਿਚਾਰ ਨੇ ਕਾਂਗਰਸ ਪਾਰਟੀ ਦੇ ਉਹ ਸਾਰੇ ਭਾਰਤ ਨੂੰ ਪਤਾ ਹੈ ਪਰ ਮੈਂ ਸੋਹੀ ਸਾਹਿਬ ਦੀ ਇੱਕ ਛੋਟੀ ਜਿਹੀ ਗੱਲ ਦਾ ਜਵਾਬ ਦੇਣਾ ਚਾਹੁੰਦਾਗਾ ਉਹ ਕਹਿੰਦੇ ਸਾਡੀਆਂ ਬਾਹਾਂ ਖੁੱਲੀਆਂ ਕਿਸਾਨਾਂ ਵਾਸਤੇ ਪਰ ਖੁੱਲੀਆਂ ਕਾਹਦੇ ਵਾਸਤੇ ਹੈ ਉਹਨਾਂ ਦੇ ਸ਼ੱਕ ਦੂਰ ਕਰਨ ਵਾਸਤੇ ਅਮੈਂਡ ਕਰਨ ਵਾਸਤੇ ਨਹੀਂ ਖੁੱਲੀਆਂ ਬਾਹਾਂ ਇਹਨਾਂ ਦੀਆਂ ਇਸ ਵਾਸਤੇ ਨਹੀਂ ਕਹਿ ਰਹੇ ਕਿ ਸਾਡਾ ਅਸੀਂ ਵੀ ਹੈਵ ਓਪਨ ਵਿਊ ਕਿ ਅਸੀਂ ਕੱਲ੍ਹ ਨੂੰ ਰੀਕਨਸਿਡਰ ਕਰਨ ਨੂੰ ਤਿਆਰ ਹਾਂ ਇਹ ਨਹੀਂ ਕਿਹਾ ਸੋਹੀ ਸਾਹਿਬ ਨੇ ਡਾਕਟਰ ਸੋਹੀ ਨੇ ਕਿਹਾ ਕਿ ਅਸੀਂ ਕਿਸਾਨ ਜਥੇਬੰਦੀਆਂ ਨਾਲ ਗੱਲ ਕਰਨ ਨੂੰ ਤਿਆਰ ਹਾਂ ਉਹਨਾਂ ਦੀਆਂ ਸਾਰੀਆਂ ਸ਼ੰਕਾਵਾਂ ਦੂਰ ਕਰਨ ਨੂੰ ਭਾ ਸਾਨੂੰ ਸ਼ੰਕਾ ਹੈ ਹੀ ਕੋਈ ਨਹੀਂ ਪਹਿਲੀ ਗੱਲ ਤਾਂ ਇਹ ਪ੍ਰੋਸੀਜਰ ਜਿਹੜਾ ਅਡਾਪਟ ਕੀਤਾ ਗਿਆ ਕਿਹਦਾ ਤਖਤੇ ਤੱਥ ਆਇਆ ਸੀ ਆਰਡੀਨੈਂਸ ਜਾਰੀ ਕਰਨ ਵਾਸਤੇ ਫਿਰ ਤੁਸੀਂ ਜਿਹੜਾ ਰਾਜ ਸਭਾ ਅਤੇ ਲੋਕ ਸਭਾ ਦੇ ਵਿੱਚ ਪਾਸ ਕੀਤਾ ਉਹ ਵੀ ਕੋਈ ਐਡੀ ਡੈਮੋਕ੍ਰੈਟਿਕ ਇੰਸਟੀਟਿਊਸ਼ਨ ਦੀ ਤੁਸੀਂ ਕੋਈ ਇੱਜ਼ਤ ਮਾਣ ਨਹੀਂ ਰੱਖਿਆ ਗਾ ਤੀਜੀ ਗੱਲ ਜਿਹੜੀ ਹੈਗੀ ਹੈ ਜਦੋਂ ਮੋਦੀ ਸਾਹਿਬ ਗੁਜਰਾਤ ਦੇ ਮੁੱਖ ਮੰਤਰੀ ਸੀਗੇ ਔਨ ਰਿਕਾਰਡ ਹੈ ਇਹ ਤੁਸੀਂ ਆਪ ਪੜ੍ਹ ਲਿਓ ਡਾਕਟਰ ਸੋਹੀ ਉਹਨਾਂ ਨੇ ਕਿਹਾ ਸੀ ਕਿ ਕਿਸਾਨ ਦਾ ਕਿਸੇ ਵੀ ਪ੍ਰਾਈਵੇਟ ਕਾਰਪੋਰੇਟ ਘਰਾਣੇ ਨਾਲ ਜਾਂ ਪ੍ਰਾਈਵੇਟ ਪਰਚੇਜ਼ਰ ਦੇ ਨਾਲ ਕੋਈ ਐਗਰੀਮੈਂਟ ਨਹੀਂ ਹੋਣਾ ਚਾਹੀਦਾ ਜਿੰਨਾ ਚਿਰ ਮਿਨੀਮਮ ਸਪੋਰਟ ਪ੍ਰਾਈਸ ਕਨਫਰਮ ਨਹੀਂ ਹੁੰਦਾ ਕਿ ਉਸ ਤੋਂ ਉੱਪਰ ਹੀ ਐਗਰੀਮੈਂਟ ਹੋਏਗਾ ਜੇ ਕਹੋ ਤਾਂ ਮੈਂ ਤੁਹਾਨੂੰ ਮੋਦੀ ਸਾਹਿਬ ਦਾ ਇਹ ਬਿਆਨ ਭਿਜਵਾ ਸਕਦਾ ਗਾ ਜਾਂ ਤੁਸੀਂ ਜੇ ਤੁਹਾਡਾ ਅਪਰੋਚ ਹੈਗੀ ਹੈ ਤਾਂ ਤੁਸੀਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੋਂ ਆਪ ਪੁੱਛ ਲਓ ਇਹ ਉਹਨਾਂ ਨੇ ਬਿਆਨ ਕੀ ਗੱਲ ਬਈ ਜਦੋਂ ਤਾਂ ਤੁਸੀਂ ਮੁੱਖ ਮੰਤਰੀ ਸੀ ਉਦੋਂ ਤੁਹਾਡੇ ਵਿਚਾਰ ਹੋਰ ਸੀ ਕੇਂਦਰ ਸਰਕਾਰ ਹੋਰ ਸੀ
चंगी गल है किसान भी गल है थोड़ी बहुत पर ओनू थोड़ा जा होर रीकंसीडर किया जा सकता है। जेड़ा अश्योरेंस ऑफ प्राइस एक्ट है जिहदा ना ही अश्योरेंस ऑफ प्राइस एक्ट है उस एक्ट दे विच तां प्राइस दी अश्योरेंस ही कोई नहीं। जो प्राइस दी अश्योरेंस ही है नहीं तो उस एक्ट का ना क्यों रखा गया। धारा 5 दे विच छोटी जी अमेंडमेंट करन दी लोड़ है कि एग्रीमेंट जेड़े है वह मिनीमम सपोर्ट प्राइस तो थले नहीं हो सकते। बस धारा 5(1) नूं अमेंड करके ये लिख देण और बाकी जी गल एपीएमसी दे तुसीं एपीएमसी मैं तुहानूं अगे भी कई बार आख्या है ए स्टेट सब्जेक्ट है एपीएमसी। ठीक है सर, ठीक है, और ठीक है जी सर। असी लिखिया सीगा असी एका दूआ तीआ चौका पांचा छीका 10 तक जाना सी, असी 10 ते नहीं अपड़ गए पहला भी बाकी दा नौ असी गिणे ही नहीं हले। ठीक है सर, ठीक है, मैं वापस एपी जी मैं जवाब देना इस गल दा कि बाद च देना जवाब। एक मिनट हां हां बोलो मिस्टर सोई बोलो। केपी जी इन्होंने शायद जेड़ी धारा 5 हैगी दोबारा इन्हां नूं को एक बारी पढ़ लो, ओदे च बिल्कुल क्लैरिटी लिखिया होया है कि ग्रंटेड प्राइस टू बी पेड फॉर सच प्रोड्यूस ਜਿਹੜੀ ਪ੍ਰੋਡਿਊਸ ਐਗਰੀਮੈਂਟ ਹੋਏਗਾ ਉਹਦੀ ਗਰੰਟੀ। ਅੱਗੇ ਸੁਣ ਲਓ ਕੋ ਮੇਰੀ ਗੱਲ, 2 ਮਿੰਟ ਸੁਣ ਲਓ ਮੇਰੀ ਗੱਲ, ਤੁਸੀਂ ਗੱਲ ਕੀਤੀ ਮੈਂ ਬੋਲਿਆ ਨਹੀਂ, ਮੈਂ ਤੁਹਾਨੂੰ ਜਵਾਬ ਦੇ ਰਿਹਾ। ਉਹਦੇ ਚ ਅੱਗੇ ਲਿਖਿਆ ਹੋਇਆ ਹੈ ਸੱਚ ਪ੍ਰਾਈਸ ਰੈਫਰੈਂਸ ਮੇ ਬੀ ਲਿੰਕ ਟੂ ਦਾ ਪ੍ਰੀਵੇਲਿੰਗ ਪ੍ਰਾਈਸਿਸ ਇਨ ਸਪੈਸੀਫਾਈਡ ਏਐਫਐਨ ਏਪੀਐਮਸੀ ਯਾਰਡ। ਉਹਦਾ ਮਤਲਬ ਹੈਗਾ ਕਿ ਜਿਹੜਾ ਪ੍ਰਾਈਸ ਏਪੀਐਮਸੀ ਯਾਰਡ ਦੇ ਵਿੱਚ, ਏਪੀਐਮਸੀ ਦਾ ਕਾਨੂੰਨ ਤੇ ਨਹੀਂ ਚੇਂਜ ਕੀਤਾ ਨਾ, ਏਪੀਐਮਸੀ ਯਾਰਡ ਦੇ ਵਿੱਚ ਜਿਹੜਾ ਪ੍ਰਾਈਸ ਪ੍ਰੀਵੇਲਿੰਗ ਹੈ, ਮਤਲਬ ਕਿ ਜਿਹੜਾ ਐਮਐਸਪੀ ਪ੍ਰੀਵੇਲਿੰਗ ਹੈਗਾ ਹੈ ਉਹ ਪ੍ਰਾਈਸ ਉੱਪਰ ਐਗਰੀਮੈਂਟ ਹੋਏਗਾ। ਹੁਣ ਤੁਸੀਂ ਇਦਾਂ ਚਲੋ ਠੀਕ ਹੈ, ਠੀਕ ਹੈ ਮਿਸਟਰ ਸੋਈ, ਮਿਸਟਰ ਸੋਈ ਕਿੰਗਰਾ ਇੱਕ ਮਿੰਟ ਪਲੀਜ਼, ਮਿਸਟਰ ਸੋਈ ਮਿਸਟਰ ਕਿੰਗਰਾ ਪਲੀਜ਼ ਇੱਕ ਮਿੰਟ। ਪ੍ਰਸਮ ਮਜੀਤ ਸਿੰਘ ਸਰ, ਇਹ ਜਿਹੜੇ ਦਾਅਵੇ ਕਰਦੇ ਪਏ ਆ ਸਿਆਸਤ ਜਿਹੜੇ ਦਾਅਵੇ ਕਰਦੀ ਹੈ ਸਰ, ਮੈਨੂੰ ਇਉਂ ਲੱਗਦਾ ਕਿ ਸਭ ਕੁਝ ਚੰਗਾ ਹੀ ਚੰਗਾ, ਇਹ ਕਿਸਾਨਾਂ ਨੂੰ ਤਾਂ ਗੁੰਮਰਾਹ ਕਰਤਾ ਤੁਹਾਡੇ ਵਰਗੇ ਲੋਕਾਂ ਨੇ। ਪ੍ਰਸਮ ਮਜੀਤ ਸਿੰਘ ਨਹੀਂ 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 ਇਹ ਨਾ ਮਤਲਬ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ, ਵਿੱਚੇ ਪ੍ਰਧਾਨ ਮੰਤਰੀ, ਵਿੱਚੇ ਨਰਿੰਦਰ ਤੋਮਰ, ਵਿੱਚੇ ਉਹਨਾਂ ਦੇ ਸੋਹੀ ਸਾਫ ਸਪੋਕਸਮੈਨ, ਇਸੇ ਕਰਕੇ ਇਹਨਾਂ ਦੀ ਕੋਈ ਸੁਣ ਨਹੀਂ ਰਿਹਾ। ਇਸੇ ਕਰਕੇ ਪੰਜਾਬ 'ਚ ਜਗ੍ਹਾ ਜਗ੍ਹਾ ਘਰਾਓ ਹੋ ਰਹੇ ਆ, ਕੱਲ੍ਹ ਹੰਸਰਾਜ ਹੰਸ ਦੇ ਘਰਾਂ ਦਾ ਘਰਾਓ ਹੋਇਆ, ਹੋਰ ਵੀ ਜਿੰਨੇ ਇਹਨਾਂ ਦੇ ਐਮ ਪੀ ਜਾਂ ਇਹਨਾਂ ਦੇ ਆ ਉਹ ਪਲੈਨਿੰਗ ਹੋ ਗਈ ਆ। ਲੋਕਾਂ ਦੇ ਕਾਰਪੋਰੇਟਾਂ ਦੇ ਜਿਹੜੇ ਜੀਓ ਸਿੰਮ ਕੱਢ ਕੱਢ ਕੇ ਸਾੜ ਦਿੱਤੇ ਕੱਲ੍ਹ ਅੰਮ੍ਰਿਤਸਰ ਦੇ ਵਿੱਚ, ਔਰ ਜਿੰਨਾ ਵੀ ਹੋਰ ਅਦਾਨੀ ਅੰਬਾਨੀ ਦਾ ਇੱਥੇ ਆ, ਤੁਸੀਂ ਦੇਖਿਓ ਜਿੰਨਾ ਵੀ ਸੈਂਟਰ ਦੇ ਇੱਥੇ ਰੈਵਨਿਊ ਦੇ ਸੋਰਸਿਸ ਹੈਗੇ ਆ, ਉਹ ਟੋਲ ਪਲਾਜ਼ਾ ਨੂੰ ਬੰਦ ਕਰ ਦਿੱਤਾ ਅੱਜ, ਜਿਹੜਾ ਬਠਿੰਡੇ ਵੱਲੋਂ ਤਿੰਨ ਜਗ੍ਹਾ ਦੇ ਉੱਤੇ ਰੇਲਾਂ ਬੰਦ ਕਰਨ ਦਾ ਮਤਲਬ ਵੀ ਇਹੀ ਆ ਕਿ ਜਿਹੜਾ ਦਿੱਲੀ ਨੂੰ ਕੋਈ ਰੈਵਨਿਊ ਪੰਜਾਬ ਤੋਂ ਨਹੀਂ ਜਾਊਗਾ ਕਿਉਂਕਿ ਉਹਨਾਂ ਨੇ ਸਾਡੇ ਨਾਲ ਧੱਕਾ ਕੀਤਾ। ਕੁੱਲ ਮਿਲਾ ਕੇ ਯਾਨੀ ਇੱਕ ਲਾਈਨ ਵਿੱਚ ਪਾਉਣ ਲਈ ਤਿਆਰ ਨਹੀਂ ਹੈ ਬਿੱਲਾਂ ਦੇ ਕਿ ਜਿਹੜੀ ਮਿਨੀਮਮ ਸਪੋਰਟ ਪ੍ਰਾਈਸ ਆ ਇਹ ਗਰੰਟਡ ਪ੍ਰਾਈਸ ਆ, ਭਾਵੇਂ ਕੋਈ ਪ੍ਰਾਈਵੇਟ ਖਰੀਦੇ, ਭਾਵੇਂ ਕੋਈ ਵਿਦੇਸ਼ੀ ਖਰੀਦੇ, ਭਾਵੇਂ ਕੋਈ ਸਰਕਾਰ ਖਰੀਦੇ, ਸੂਬੇ ਦੀ ਸਰਕਾਰ ਖਰੀਦੇ, ਇਹ ਮਿਨੀਮਮ ਸਪੋਰਟ ਪ੍ਰਾਈਸ ਤੋਂ ਥੱਲੇ ਪ੍ਰਾਈਵੇਟ ਜਾਂ ਸਰਕਾਰ ਕੋਈ ਵੀ ਇਹ ਅਨਾਜ ਨਹੀਂ ਖਰੀਦੂਗੀ। ਸਿੰਪਲ ਇੱਕ ਲਾਈਨ ਪਾਉਣ ਦਾ ਇਹਨਾਂ ਨੂੰ ਹਰਜ ਕੀ ਆ। ਪ੍ਰੀਵੇਲਿੰਗ ਪ੍ਰਾਈਸ ਦਾ ਕੀ ਮਤਲਬ ਹੈ, ਕਿਹੜਾ ਬੇਵਕੂਫ ਬਣਾਉਣ ਲੱਗੇ ਹੋਏ ਆ? ਪ੍ਰੀਵੇਲਿੰਗ ਪ੍ਰਾਈਸ ਅੱਜ ਗੰਢਿਆਂ ਦੀ 60 ਰੁਪਏ ਕਿਲੋ ਮੈਂ ਥੱਲਿਓਂ ਖਰੀਦੇ ਆ। ਇਸੇ ਤਰੀਕੇ ਨਾਲ ਟਮਾਟਰ ਜਿਹੜੇ 60 ਰੁਪਏ ਕਿਲੋ ਆ, ਜਿਹੜੇ ਆਲੂ ਆ 50 ਰੁਪਏ ਕਿਲੋ ਆ, ਤੁਸੀਂ ਤੇ ਦੇਸ਼ ਦਾ ਸੱਤਿਆਨਾਸ਼ ਕਰ ਦਿੱਤਾ। ਯਾਨੀ ਗਰੀਬ ਨੇ ਆਲੂ ਪਿਆਜ਼ ਜਾਂ ਛੋਟੀਆਂ ਛੋਟੀਆਂ ਚੀਜ਼ਾਂ ਖਾਣੀਆਂ, ਉਹ ਤੁਸੀਂ ਹੋਲਡਿੰਗ ਦਾ ਫੱਟੇ ਚੱਕਦੇ ਆ। ਮੈਨੂੰ ਇਹ ਸੋਹੀ ਸਾਹ ਜਵਾਬ ਦੇਣ ਕਿ ਤੁਸੀਂ ਹੋਲਡਿੰਗ ਨੂੰ ਜਿਹੜੀ ਕਿ ਹਮੇਸ਼ਾ ਅਸੈਂਸ਼ੀਅਲ ਕਮੋਡਿਟੀ ਦੇ ਵਿੱਚ ਇੱਕ ਗੈਰ ਕਾਨੂੰਨੀ ਗੱਲ ਹੁੰਦੀ ਸੀ, ਰੇਡ ਕਰਕੇ ਤੁਸੀਂ ਸਾਰੇ ਦਾ ਸਾਰਾ ਸਟੋਰ ਪਬਲਿਕ ਦੇ ਵਿੱਚ ਰਿਲੀਜ਼ ਕਰਵਾ ਸਕਦੇ ਸੀ, ਤੁਸੀਂ ਉਹਨੂੰ ਲੀਗਲਾਈਜ਼ ਕਰਤਾ, ਹੱਦ ਹੋ ਗਈ ਹੈ। ਕਿਹਦਾ ਬੇਵਕੂਫ ਬਣਾਉਣ ਚੱਲੇ ਆ? ਜਿਹੜੇ ਲੱਖਾਂ ਦੇ ਲੱਖਾਂ ਪੰਜਾਬ ਦੇ ਕਿਸਾਨ ਆ 2 ਮਹੀਨਿਆਂ ਤੋਂ ਐਜੀਟੇਸ਼ਨ ਕਰ ਰਹੇ ਆ, ਤੁਸੀਂ ਬਿਲਕੁਲ ਕਿਸੇ ਨੂੰ ਆ ਰਹੇ ਮਿਸਟਰ ਜੀ ਆ ਰਹੇ ਮੈਂ ਕੱਲ ਕੱਤੀ ਇੱਕ ਮਿੰਟ ਲਾਸਟ ਗੱਲ ਮੈਂ ਕੱਲ ਕੱਤੀ ਜਿਹੜੀਆਂ ਆਰਗੇਨਾਈਜੇਸ਼ਨਾਂ ਦੇ ਮੀਟਿੰਗ ਦੇ ਵਿੱਚ ਬੈਠਾ ਹੋਇਆ ਸੀਗਾ, ਪਰਸੋਂ ਪੂਰਾ ਦਿਨ ਬੈਠਾ ਰਿਹਾ, ਚੀਫ ਮਿਨਿਸਟਰ ਨੂੰ ਵੀ ਮਿਲੇ ਆ। ਇੱਕ ਵੀ ਕਿਸਾਨ ਸਭਾ ਨੇ ਵਿੱਚੇ ਰਾਜੇਵਾਲ ਸੀ, ਵਿੱਚੇ ਸਾਰੇ ਸੀਗੇ, ਕਿਸੇ ਨੇ ਨਹੀਂ ਕਿਹਾ ਕਿ ਸਾਨੂੰ ਕਿਸੇ ਨੇ ਆ ਕੇ ਬੁਲਾ ਕੇ ਪੁੱਛਿਆ। ਸਾਰੇ ਦੇ ਸਾਰੇ 31 ਦੇ 31 ਇਕੱਠੇ ਆ। ਤੁਸੀਂ ਅੱਜ 31 ਦੇ 31 ਦੇ ਵਿੱਚ ਇਹ ਜਾ ਕੇ ਸੋਹੀ ਸਾਹਿਬ ਇਕੱਠੇ ਹੋ ਕੇ ਉਹਨਾਂ ਦੀ ਮੀਟਿੰਗ 'ਚ ਆ ਕੇ ਦੱਸੋ ਕਿ ਅਸੀਂ ਤੁਹਾਡੇ ਹਿੱਤ ਵਿੱਚ ਆ, ਤੁਹਾਡੇ ਹੱਕ ਵਿੱਚ ਆ, ਤੁਹਾਨੂੰ ਅਮੀਰ ਕਰਨਾ ਚਾਹੁੰਦੇ ਆ ਤੇ ਤੁਹਾਨੂੰ ਆਜ਼ਾਦ ਨਹੀਂ ਕਰਨਾ ਚਾਹੁੰਦੇ, ਤੁਹਾਨੂੰ ਅਸੀਂ ਸਰਕਾਰੀ ਜਿਹੜੀ ਸ਼ੈਲਟਰ ਮਿਲੀ ਆ ਉਹਦੇ ਖੰਭਾਂ ਥੱਲੇ ਰੱਖਾਂਗੇ,
सरकार ताड़ी ग्रंटर खड़ी है, ये जाके उन्हें विश्वास दवाओ। ठीक है, मैं एक छोटा ब्रेक लगे वापस आ रहा हूं मिस्टर सोई, मैं जवाब लूंगा थोड़े तो। किसानों ने रेल की रफ्तार रोकी है, सियासत कड़ी गड्डी ते सवार? असी सवाल इस करके पूछ रहे हैं कि जे किसानों की हमायत में सियासत खड़ी है तो फिर सियासत आपदे मोर्चे क्यों ला रही है? किसान आगू ये कह रहे हैं कि साडे मोर्चे खराब करने के लिए सियासत ने आपदे मोर्चे खड़े कर दिए है। ये सवाल बड़ा महत्वपूर्ण है, पर किसान कहते हैं असी सियासी दखलअंदाजी बर्दाश्त नहीं करांगे, साडियां मंगां जे सियासत सुनेगी तो असं उन्होंने सुना देवे, नहीं तो वो आपकी डफली बजाते रहन, साडा अंदोलन खराब ना करन। ये सियासी जथेबंदियों सीधा सीधा सुनेहा किसान जथेबंदियों का। ब्रेक तो वापस आके होर सवाल होंगे। सवाल पूछ रहे हैं कि खेती कानून विरुद्ध सियासी काफिले किसानों के अंदोलन का राह नहीं रोक रहे। हाँ मिस्टर सोई की कह रहे हो? हाँ जी, मैं प्रोफेसर मजीत होना दे जिहड़े इन्होंने सवाल किए ने वन बाय वन उहदा मैं जवाब देना चाहुंदा। नंबर वन इन्होंने सवाल किया है कि इन्हां नूं कानूनां दे विच एक लाइन पाउण दा की इन्हां नूं नुकसान है कि MSP जिहड़ी है ਉਹ ਰਹੇਗੀ ਜਾਂ ਨਹੀਂ ਰਹੇਗੀ। ਪ੍ਰੋਫੈਸਰ ਮਨਜੀਤ ਸਿੰਘ ਤੁਹਾਡੀ ਹੁਣ ਤੁਹਾਡੀ ਮੈਂ ਬੜੀ ਇੱਜ਼ਤ ਕਰਦਾ ਤੇ ਬੜਾ ਸਤਿਕਾਰ ਕਰਦਾ, ਲੇਕਿਨ ਮੈਂ ਤੁਹਾਡੇ ਕੋਲੋਂ ਇੱਕ ਕੁਐਸਚਨ ਪੁੱਛਣਾ ਚਾਹੁੰਦਾ ਕਿ 1965 ਦੇ ਵਿੱਚ MSP ਆਈ ਤੇ ਹੁਣ ਤੱਕ 55 ਵਰੇ ਹੋ ਗਏ, 55 ਵਰਿਆਂ 'ਚ ਤੁਸੀਂ ਕਦੀ ਇਹ ਸਵਾਲ ਕੀਤਾ ਕਿ MSP ਦੀ ਲਾਈਨ ਪਾ ਕੇ ਕਾਨੂੰਨ ਬਣਾ ਦਿਓ? ਨੰਬਰ 1। ਨੰਬਰ 2, ਤੁਸੀਂ ਇਹ ਕਦੀ ਸਵਾਲ ਕੀਤਾ ਕਿ ਅੱਜ ਤੱਕ ਕਿਸਾਨਾਂ ਦਾ ਜਿਹੜਾ ਪੰਜਾਬ 'ਚ, ਪੰਜਾਬ ਦੀ ਗੱਲ ਕਰਦੇ ਹਾਂ, ਪੰਜਾਬ 'ਚ ਕਿਸਾਨਾਂ ਦਾ ਜਿਹੜਾ ਠੇਕਾ ਹੈ ਉਹ 30-35 ਹਜ਼ਾਰ ਤੋਂ ਲੈ ਕੇ 50 ਹਜ਼ਾਰ ਮੈਕਸੀਮਮ ਹੈ? ਜੇ ਮੈਕਸੀਮਮ ਜ਼ਮੀਨ ਉਹਨਾਂ ਦੀ ਲਈ ਜਾਵੇ ਤੇ 2-2.5-3 ਕਿੱਲੇ ਕਿਸਾਨ ਕੋਲ ਜ਼ਮੀਨ ਹੈ, ਇਨਕਮ ਕਿੰਨੀ ਹੋਈ ਉਹਦੀ ਸਾਲ ਦੀ? 1.5 ਲੱਖ ਰੁਪਈਆ। 1.5 ਲੱਖ ਰੁਪਈਏ 'ਚ ਆਪਣੀ ਉਹ ਗੁਜ਼ਾਰਾ ਕਰ ਲੂਗਾ? ਤੁਸੀਂ ਉਹਦੇ ਇਨਕਮ ਵਧਾਉਣ ਵੱਲ ਕੁਛ ਅੱਜ ਤੱਕ ਕੀਤਾ ਕਿਸੇ ਸਰਕਾਰ ਨੇ? ਤੁਸੀਂ ਕਦੀ ਜਵਾਬ ਕੀਤਾ? ਹਰ 90% ਕਿਸਾਨ ਨਹੀਂ, ਗੱਲ ਸੁਣ ਲਓ, ਨਹੀਂ ਮਿਸਟਰ ਸੋਈ ਪਹਿਲਾ ਸਵਾਲ ਜਿਹੜਾ ਤੁਸੀਂ ਖੜਾ ਕੀਤਾ ਨਾ ਕਿ 55 ਸਾਲਾਂ 'ਚ ਪ੍ਰੋਫੈਸਰ ਮਨਜੀਤ ਸਿੰਘ ਹੋਰਾਂ ਨੇ ਮੰਗ ਨਹੀਂ ਕੀਤੀ ਗੀ ਸਰ, ਉਦੋਂ ਇਹੋ ਜਿਹੇ ਖੇਤੀ ਕਾਨੂੰਨ ਨਹੀਂ ਆਏ ਸੀ ਸਰ? ਨਹੀਂ ਆਏ ਸੀ? ਸਰਕਾਰ ਦਾਣਾ ਦਾਣਾ ਉਸ MSP ਤੇ ਖਰੀਦ ਰਹੀ ਹੈ ਤੇ ਗਾਰੰਟੀ ਦੀ ਹੋਰ ਕੀ ਲੋੜ ਚਾਹੀਦੀ ਹੈ? ਤੁਸੀਂ ਹੁਣ ਉਹ ਗਾਰੰਟੀ ਖਤਮ ਕਰ ਰਹੇ ਆ। ਔਰ ਤੁਹਾਨੂੰ ਪਤਾ ਲੱਗਿਆ ਇੱਕ ਮਿੰਟ, ਸਾਡੇ ਸਾਰੇ ਸਟਰਕਚਰ ਨੂੰ ਜਿਹੜਾ APMC ਦਾ ਸਾਰੇ ਸੂਬਿਆਂ 'ਚ ਸਟਰਕਚਰ ਖੜਾ ਔਰ ਇੰਨਾ ਪੈਸਾ ਲਾ ਕੇ ਕਿਸਾਨਾਂ ਦੀਆਂ ਜ਼ਮੀਨਾਂ ਤੇ ਖੜਾ, ਕਿਸਾਨਾਂ ਨੇ ਸਸਤੇ ਭਾਅ ਜ਼ਮੀਨਾਂ ਦੇ ਕੇ ਕੀਤਾ, ਤੁਸੀਂ ਉਹ ਸਰਕਾਰ ਦੇ ਸੂਬਿਆਂ ਦੀ ਇਨਕਮ ਨੂੰ ਖਤਮ ਕਰਨ ਚੱਲੇ ਆ, ਪਾਰਟੀਆਂ ਨੂੰ ਵਿੱਚੋਂ ਖਤਮ ਕਰਨ ਚੱਲੇ ਆ, ਤੁਸੀਂ ਹੋਰ ਸੂਬਿਆਂ ਦੀ ਜ਼ਮਾਨਤ ਆ ਰਿਹਾ। ਮਿਸਟਰ ਸੋਈ ਆ ਰਿਹਾ। ਇਹ ਅੱਜ ਦੀ ਤਰੀਕ 'ਚ ਜ਼ਰੂਰੀ ਹੈ ਜੇ ਤੁਸੀਂ ਕਿਸਾਨਾਂ ਨੂੰ ਖੁਸ਼ਹਾਲ ਕਰਨਾ ਚਾਹੁੰਦੇ ਹੋ ਜੋ ਬਾਰ-ਬਾਰ ਟਾਰਾ ਮਾਰਦੇ ਆ ਪ੍ਰਧਾਨ ਮੰਤਰੀ। ਹਾਂ, ਮੇਰੇ ਕੋਲ 3 ਕਾਨੂੰਨ ਨੇ, ਮੇਰੇ ਕੋਲ KP ਜੀ ਮੈਨੂੰ ਜਵਾਬ ਦੇਣ ਦਿਓ, ਮੇਰੇ ਕੋਲ 3 ਕਾਨੂੰਨ ਨੇ, ਕਿਤੇ ਕਾਨੂੰਨ 'ਚ ਦੱਸ ਦਿਓ ਕਿ ਅਸੀਂ ਲਿਖਿਆ ਕਿ MSP ਬੰਦ ਕਰ ਦੇਵਾਂਗੇ, ਕਿਤੇ ਕਾਨੂੰਨ 'ਚ ਲਿਖਿਆ ਅਸੀਂ ਮਿਲੂਗੇ ਨਹੀਂ, ਲਿਖੀ ਚੱਲੋ। ਡਾਕਟਰ ਸੋਈ ਮੇਰਾ ਸਵਾਲ ਲੈ ਲਓ ਸਰ, ਇੱਦਾਂ ਨਾ ਕਰੋ, ਡਿਬੇਟ ਆਪਦੇ ਤਰੀਕੇ ਨਾਲ ਨਾ ਚਲਾਓ। ਡਾਕਟਰ ਸੋਈ ਤੁਸੀਂ ਕਹਿ ਰਹੇ ਹੋ ਕਿ MSP 55 ਸਾਲਾਂ 'ਚ ਨਹੀਂ ਲਿਖੇਗੀ, ਮੇਰਾ ਸਵਾਲ ਹੈ ਸਰ 23 ਫਸਲਾਂ 'ਤੇ MSP ਹੈ, ਤੁਸੀਂ ਵਾਰ ਵਾਰ ਸਰ ਬਿਆਨ ਦਿੰਦੇ ਹੋ, ਪ੍ਰਧਾਨ ਮੰਤਰੀ ਸਾਹਿਬ ਵੀ ਬਿਆਨ ਦਿੰਦੇ ਆ ਕਿ MSP ਨਹੀਂ ਖਤਮ ਹੋਊਗੀ, ਖੇਤੀਬਾੜੀ ਮੰਤਰੀ ਇਹ ਬਿਆਨ ਦਿੰਦੇ ਆ ਸਰ, ਜੇ ਤੁਹਾਨੂੰ ਲੱਗਦਾ ਵੀ ਇਹ ਨਹੀਂ ਖਤਮ ਹੋਊਗੀ ਬਿਆਨ ਕਿਉਂ ਦੇ ਰਹੇ ਹੋ ਸਰ, ਲਿਖ ਦਿਓ ਉਹ 'ਚ, ਗੱਲ ਹੀ ਖਤਮ ਹੋ ਗਈ। ਦੇਖੋ KP ਜੀ, ਜਦੋਂ ਇੱਕ ਸਾਡੇ ਕੋਲ ਸਵਾਲ ਪੁੱਛਿਆ ਜਾਂਦਾ ਹੈ, ਜਦੋਂ ਕੋਈ ਮਾਹਰ ਜਿਹੜੇ ਨੇ ਜਾਂ ਕੋਈ ਵਰਗਲਾਉਣ ਵਾਲੇ ਕਿਸਾਨਾਂ ਨੂੰ ਜਾ ਕੇ ਕਹਿੰਦੇ ਨੇ ਕਿ ਭਾਈ ਆਹ ਦੇਖ ਲਓ ਇਹਨਾਂ ਨੇ ਖੁੱਲੀ ਮੰਡੀ ਵਿੱਚ ਫਸਲਾਂ ਵੇਚ ਸਕਦੇ ਹੋ ਸਰ, ਤੁਹਾਨੂੰ ਪਤਾ ਹਰਿਆਣੇ ਵਿੱਚ ਰੋਕਾਂ ਲੱਗ ਗਈਆਂ, ਪੰਜਾਬ ਦੀ ਫਸਲ ਨਹੀਂ ਚੱਕਦੇ ਪਏ ਹੋ?
मैं पंजाब की गल नहीं उत्थे हुई कोई देखो हरियाणे का मसला हूँ पंजाब के हरियाणे का मसला कर लो हरियाणे के स्पोक्सपर्सन नहीं सर नहीं हरियाणे का मसला कोई तुसी क्या सर खुली मंडी में जिथे मर्जी जाओ सर तुसी क्या ना खुली मंडी जिथे मर्जी जाओ मोदी जी रोज कह रहे हैं मोदी जी नु बुलाओ तुसी मेरी गल दा केपी जी प्रोफेसर मनजीत सिंह हुणी बड़े सत्कारित ने लेकिन इस वक्त जेड़े ओ जेड़े भी सवाल चुक रहे ने चलो किसानां दे हक च नहीं है चलो ठीक है डाट सोई ठीक है तुसी प्रोफेसर मनजीत सिंह नु कह सकदे हो सर वो किसानां दे हक विच नहीं है सवाल चक रहे मेरा सवाल है सर बिहार दा सर मजदूर आ बिहार दा बसिंदा उह पंजाब क्यों आउंदा सर मजदूरी करन वास्ते इत्थे खेतीबाड़ी दे विच सहयोग देण दे लई पंजाबी किसानां दे नाल सर क्यों आउंदा दस सकदे हो सर तेई फसल चो किसे फसल दी दोनों फसलों के उपर कणक ते मिलदी है झोने ते मिलदी है सर दो मंडियां सजा दोगे सर फिर किवें मिलूगी क्यों केड़ी मंडी देखो जब तुसी कारपोरेट दी मंडी सर नाल रख दोगे जित्थों मर्जी चक्की जावे ओह मैं तुहानू उही दस रहा एपी जी तुसी मेरी गल विच कटती मैं तुहानू कह रहा सी 95% पंजाब दा किसान करजाई है करजे दे थल्ले है उह क्यों कर उहदा जे करजे दे थल्ले हैगा 1200 सुसाइड हुंदे ने जे उहनां दी इनकम जिहड़ी है अज 50,000 रुपया जे 40-50,000 रुपए किले दी हैगी है असी की करिए हिंदुस्तान दी सरकार चुप करके बैठ जावे किसानां नू मरन देवे किसानां नू कट्टे खूंच पैण देवे असी उहनां नू जीत जवाना चाहुंदे आ फसल मिले फसल का जो मिले इनकम हो मेरी अपनी मक्की जिहड़ी है उह सस्ती बिकदी पई आ मंडियां 'च लेकिन गल उह नहीं हैगी जिहड़ी गल हैगी है इस वक्त जिन्हां दी अमीर किवें होणगे किसान बस पता नहीं एक तो सर वो गल नहीं हैगी ये गल हैगी असी इसे सवालों में उलझे हुए हाँ मिस्टर किंगरा सर तुहाड़ी सरकार ते सवाल चुकते पे है कि तुसी किसानों नू गुमराह कर रहे हो मिस्टर किंगरा कोई गुमराह नहीं कर रहे तुसी पहला ये दसो जिहड़ा किसानों नू 500 रुपया देंदे है ये किड्डी कु वड्डी गल है 500 रुपया महीना तुसी उहनां नू 500 रुपया महीना देण दी बजाए उहनां दी जिहड़ी जिनस आ उहदा पूरा मुल दे दिओ ਤੁਸੀਂ ਬਿਜਲੀ ਫ੍ਰੀ ਦੇਣ ਦੀ ਬਜਾਏ ਜਿਨਸ ਦਾ ਪੂਰਾ ਮੁੱਲ ਦੇ ਦਿਓ ਜੋ ਸਵਾਮੀਨਾਥਨ ਨੇ ਕਿਹਾ ਜਦੋਂ ਤੁਸੀਂ ਪੂਰਾ ਮੁੱਲ ਦੇ ਦਿਓਗੇ ਉਹ ਬਿਜਲੀ ਦੇ ਬਿੱਲ ਦੇ ਦੇਣਗੇ ਹਾਂ ਤੁਸੀਂ ਤਾਂ ਇੱਕ ਮਿੰਟ ਤੁਸੀਂ ਤਾਂ ਲੋਕਾਂ ਨੂੰ ਸਸਤਾ ਅਨਾਜ ਦੇਣ ਦੀ ਖਾਤਰ ਜਿਹੜੀ ਸਬਸਿਡੀ ਹੈ ਉਹ ਕਿਸਾਨ ਦੇ ਖਾਤੇ ਪਾਈ ਜਾਂਦੇ ਹੋ ਇਹ ਕਿਸਾਨ ਭਾਰਤ ਦੀ ਜਨਤਾ ਨੂੰ ਸਸਤਾ ਅਨਾਜ ਦੇਣ ਵਾਸਤੇ ਤੁਸੀਂ ਸਬਸਿਡੀ ਦਿੱਤੀ ਹੈ ਨਾ ਕਿ ਕਿਸਾਨ ਦੀ ਫੇਵਰ ਵਾਸਤੇ ਕਿਤੇ ਵੀ ਪੜ ਲਓ ਤੁਹਾਡੇ ਡਾਕੂਮੈਂਟ ਪੜ ਲਓ ਮੈਂ ਭਾਰਤ ਸਰਕਾਰ ਦੇ ਡਾਕੂਮੈਂਟ ਪੜ੍ਹੇ ਆ ਵੀ ਜਿਹੜੀ ਤੁਸੀਂ ਰੇਹ ਤੇ ਸਬਸਿਡੀ ਦਿੰਦੇ ਹੋ ਜਿੱਥੇ ਵੀ ਸਬਸਿਡੀ ਦਿੰਦੇ ਹੋ ਤਾਂ ਕਿ ਅਨਾਜ ਤੁਹਾਨੂੰ ਸਸਤਾ ਮਿਲੇ ਖਾਣ ਵਾਲੇ ਜਨਤਾ ਨੂੰ ਇਸ ਕਰਕੇ ਕਿਸਾਨ ਤੇ ਨਾ ਭੰਨੋ ਇਸ ਗੱਲ ਦਾ ਕੜਾ ਤੁਸੀਂ ਉਹਨੂੰ ਸਬਸਿਡੀ ਦਿੰਦੇ ਹੋ ਹੁਣ ਜਵਾਬ ਲੈ ਲਓ ਗੱਲ ਦਾ ਇੱਕ ਮਿੰਟ ਮਿਸਟਰ ਸੋਈ ਇੱਕ ਮਿੰਟ ਬੋਲ ਲੈਣ ਦਿਓ ਬਥੇਰਾ ਬੋਲ ਪਏ ਇੱਥੇ ਕੋਈ ਕੰਪੇਨ ਨਹੀਂ ਕਰਨਾ ਆਪਾਂ ਦੂਜੀ ਗੱਲ ਜਿਹੜੀ ਹੈ ਕਿਸਾਨ 1,00,000 ਰੁਪਇਆ ਕਮਾਊਗਾ ਕਿਲੇ 'ਚੋਂ 1,00,000 ਰੁਪਇਆ 2.5 ਕਿਲੇ ਵਾਲਾ ਕਿਸਾਨ ਜਿਹੜਾ ਉਹ 2,50,000 ਹੋ ਗਏ 2,50,000 ਬਹੁਤ ਹੁੰਦੇ ਆ ਸਾਲ ਦੇ ਇੱਕ ਪਰਿਵਾਰ ਵਾਸਤੇ ਪੰਜ ਬੰਦਿਆਂ ਦੇ ਵਿੱਚ ਫੀਸ ਦੇਣੀ ਜਵਾਕਾਂ ਦੀ ਕਿਉਂ ਜੀਆਂ ਗੱਲਾਂ ਕਰੀ ਜਾਂਦੇ ਹੋ ਤੇ ਕਿੰਨਾ ਕਮਾਈ ਹੈ ਤੁਸੀਂ ਤੇ ਹੁਣ ਤੇ ਅਗਲਾ 1.5 ਲੱਖ ਵੀ ਨਹੀਂ ਕਮਾਉਂਦਾ ਤੁਸੀਂ ਇੰਨਾ ਤਾਂ ਕਹਿ ਦਿਓ ਤੁਸੀਂ ਦੇਖੋ ਮੇਰੀ ਗੱਲ ਸੁਣੋ ਤੁਸੀਂ ਅਸ਼ੋਰਡ ਪ੍ਰਾਈਸ ਤਾਂ ਦੇ ਦਿਓ ਤੁਸੀਂ ਟਰੰਪ ਦੇ ਕਹਿਣ ਦੇ ਉੱਤੇ ਤੁਹਾਨੂੰ ਪਤਾ ਹੈ ਅਮਰੀਕਾ ਤੋਂ ਚੱਲੀ ਹੈ ਗੱਲ WTO ਤੋਂ ਇਹ MSP ਖਤਮ ਕਰਨ ਦੀ ਮੈਂ WTO ਦੇ ਹੈੱਡਕੁਆਰਟਰ ਵੀ ਜਾ ਕੇ ਮੈਂ ਤੁਹਾਨੂੰ ਪੜਾ ਦੇਣਾ ਡਾਕੂਮੈਂਟ ਜਿਹਦੇ 'ਚ ਲਿਖਿਆ ਹੋਇਆ ਕਿ MSP ਭਾਰਤ ਸਰਕਾਰ 'ਚ ਨਹੀਂ ਹੋਣੀ ਚਾਹੀਦੀ ਭਾਰਤ ਦੇ ਵਿੱਚ
ਤੁਸੀਂ ਫੇਰ ਬਰਗਲਾ ਰਹੇ ਹੋ ਭੜਕਾ ਰਹੇ ਹੋ ਭੜਕਾ ਰਹੇ ਹੋ ਕਿਸਾਨਾਂ ਨੂੰ ਐਮਐਸਪੀ ਖਤਮ ਪੂਰੀ ਸੁਣੋ ਨਹੀਂ ਨਹੀਂ ਦੇਖੋ ਯਾਰ ਗੱਲ ਕਰਨ ਦਿਓ 5000 ਮੈਟ੍ਰਿਕ ਟਨ ਕਣਕ ਬਾਹਰੋਂ ਆਈ ਸੀ ਜੇਟਲੀ ਸਾਹਿਬ ਮੰਤਰੀ ਸੀਗੇ 15% ਇੰਪੋਰਟ ਡਿਊਟੀ ਸੀ ਉਹਨੂੰ ਘਟਾ ਕੇ 5% ਇੰਪੋਰਟ ਡਿਊਟੀ ਕਰਤੀ ਕੱਲ ਨੂੰ ਤੁਹਾਨੂੰ ਫੌਜੀ ਸਸਤੀ ਮਿਲੇ ਅਫਗਾਨਿਸਤਾਨ ਵਾਲੇ ਇੱਥੇ 100 ਰੁਪਏ ਤੇ ਕੰਮ ਕਰਨ ਨੂੰ ਤਿਆਰ ਹੋ ਤੇ ਫੌਜ ਭਰਤੀ ਕਰ ਲੋਗੇ ਜੇ ਤੁਹਾਨੂੰ ਕਣਕ ਸਸਤੀ ਮਿਲਦੀ ਹੈ ਕਿਸਾਨ ਮਾਰਨਾ ਸਾਡਾ ਡਿਸਮੈਂਟਲ ਕਰਨਾ ਸਿਸਟਮ ਸੋਚਿਆ ਕਦੇ ਕਿ 15% ਤੋਂ ਕਿਉਂ ਘਟਾਈ 5% ਹਾਂ ਕਿਪੀ ਜੀ ਜਵਾਬ ਲੈ ਲੈ ਮੈਨੂੰ ਜਵਾਬ ਦੇ ਨਹੀਂ ਸਰ ਇਦਾਂ ਨਹੀਂ ਚੱਲੂਗੀ ਡਿਬੇਟ मैं एक छोटा ब्रेक लेके वापस आऊँगा ब्रेक लेके वापस आऊँगा कि मिस्टर किंगरा प्लीज ब्रेक लेके वापस आऊँगा बार बार सियासत कह रही है किसान गुमराह किया जा रहा किसान इस सियासत बेवकूफ क्यों समझती पी है सवाल इस सियासत तो होंगे सियासत में क्यों लगता है किसान कुछ नहीं पता का उससे किसान का सवाल पूछूंगा ब्रेक तो वापस आ रहा कि खेती कानून विरुद्ध सियासी काफिले किसानों के अंदोलन का राह तो नहीं रोक रहे प्रसन्न मनजीत सिंह सर ये सियासत वार बार सर इस स्टूडियो भी यह कहती है सर वे वे भाषण भी दिंदी है ये कहती है किसान को गुमराह किया जा रहा किसान को वरगलाया जा रहा प्रसन्न मनजीत सिंह क्यों नहीं किसान का यह सवाल रखा जा रहा सर किसान ये लोग बेवकूफ क्यों समझते पे सर किसान सिर्फ वोट बैंक क्यों समझते हैं किसान कुछ नहीं पता मेरी हूँ इन्होंने 8 बंदियां दी अज कमेटी अनाउंस की अखबारों च आया ठीक है 10 दिन च उन्होंने रिपोर्ट देनी आ हरजीत सिंह गरेवाल भी उहदे विच हैगे आ सारे हैगे तो कुल मिला के यदा मतलब जिहड़ी रिपोर्ट हुण देनी आ कि किसान की कहिंदे उन्होंने ड्यूटियां ते समझो उन्होंने किसान जथेबंदियों को जाना उन्होंने गलबात करनी आ फिर उन्होंने उहदी रिपोर्ट सेंटर नूं देनी है और उहदे ते फिर अमल होना भई हद हो गई है ईद लंघ गई हुण तंबा फूकना तुसीं एक्ट बनाते तुहानूं जदों सारा पंजाब अबाले खा रहा सी कि राष्ट्रपति तों ही वापस लै लो ਤੁਸੀਂ ਨਾ ਦਸਤਖਤ ਕਰਵਾਓ ਰਾਸ਼ਟਰਪਤੀ ਦੇ ਤੁਹਾਡੇ ਕੋਲ ਇੱਕ ਬਹਾਨਾ ਹੈਗਾ ਤੁਸੀਂ ਰਾਸ਼ਟਰਪਤੀ ਦੇ ਦਸਤਖਤ ਕਰਵਾ ਕੇ ਐਕਟ ਬਣਾ ਕੇ ਹੁਣ ਕਹਿੰਦੇ ਅਸੀਂ ਉਹਨਾਂ ਨੂੰ ਸਮਝਾਵਾਂਗੇ ਸਰ ਜਦੋਂ ਆਡੀ ਬੱਚੇ ਆ ਸਰ ਪ੍ਰਸਮਜੀਤ ਸਿੰਘ ਪ੍ਰਸਮਜੀਤ ਸਿੰਘ ਜਦੋਂ ਆਰਡੀਨੈਂਸ ਸਰ ਰਾਸ਼ਟਰਪਤੀ ਹਸਤਾਖਰਾਂ ਨਾਲ ਅੱਗੇ ਆਏ ਆ ਤੇ ਸਰ ਤੁਸੀਂ ਕਹਿੰਦੇ ਉਹ ਰੋਕੇ ਕਿਵੇਂ ਰੋਕ ਲੈਂਦੇ ਦੱਸੋ ਨਾ ਰਾਸ਼ਟਰਪਤੀ ਰੋਕ ਨਹੀਂ ਸਕਦਾ ਨਹੀਂ ਨਹੀਂ ਰਾਸ਼ਟਰਪਤੀ ਦਾ ਇਸ ਤਰ੍ਹਾਂ ਹੁੰਦਾ ਐਕਟ ਦੇ ਉੱਤੇ ਦਸਤਖਤ ਕਰਨ ਤੋਂ ਪਹਿਲਾਂ ਜਿਹੜਾ ਬਿੱਲ ਪਾਸ ਹੁੰਦਾ ਉਹ ਆਪਣਾ ਇੱਕ ਵਾਰੀ ਵਾਪਸ ਭੇਜ ਸਕਦਾ ਉਹਨਾਂ ਦੇ ਕੋਲ ਇੰਨੀ ਪਾਵਰ ਹੈ ऑर्गेनाइजेशन एक भी बाहर नहीं एक भी पंजाब दी ऑर्गेनाइजेशन और समुचियां नूं कही जांदे आ उन्हां नूं समझ नहीं पै रही असीं उन्हां नूं लैके जांदे आ उन्हां नूं समझाउंदे आ समझ असल च तुहाडे नाल ही तुहाडियां चलाकियां दी किसानां नूं तुहाडे नालों सोचदा ज्यादा समझ पै गई है तुसीं उन्हां नूं जमीन विहूणे करना उन्हां ने बाहर जाना असीं इहो जे जिहड़े तुसीं कॉन्ट्रैक्ट फार्मिंग जां तुसीं इहो जे प्राइवेट अदारियां नूं जिहड़ा सारा कुछ विच वाड़ना चाहुंदे आ जवाब दे दो मैनूं एक तां जरा श्रोमणी अकाली दल कह रही है सरकारी मंडी बना दो पंजाब नूं एक सर मिस्टर खैरा हरण जी मांग चुकी है कि आर्टिकल 371 के तहत तो एक मिनट प्लीज मिस्टर केंगर एक मिनट प्लीज एक एक सर जिहड़ा यह कहा जा रहा है कि हो सकता है कि पंजाब ते हरियाणा वास्ते एक सरकार कुछ वखरा सोच लवे आर्टिकल 371 के तहत जिवें सुखपाल सिंह खैरा हरण ने मांग चुकी है सर इन्दे तहत कुछ किया जा सकता है तुहानूं उम्मीद जापदी है जां नहीं सरकारी मंडी ते आर्टिकल 371 मेरा ख्याल आ ਤੇ ਦੇਖੋ ਐਕਟ ਤੇ ਸਾਰੇ ਇੰਡੀਆ ਲਈ ਬਣਾਏ ਆ ਸਾਰੇ ਇੰਡੀਆ ਦੇ ਹੀ ਲੈਵਲ ਤੇ ਇਹ ਗੱਲ ਚੁੱਕਣੀ ਚਾਹੀਦੀ ਆ ਜਿੱਥੇ ਵੀ ਇਹ ਗੱਲ ਲੱਗ ਗਿਆ ਕਿਉਂ ਉਹ ਕਹਿ ਰਹੇ ਆ ਖਹਿਰਾ ਕਿਉਂ ਕਹਿ ਰਿਹਾ ਵੀ ਆਪਾਂ ਪੰਜਾਬ ਨੂੰ ਬਚਾ ਲਈਏ ਜਾਂ ਆਪਾਂ ਹਰਿਆਣੇ ਨੂੰ ਬਚਾ ਲਈਏ ਜੇ ਅਸੀਂ ਪੀਸਮੀਲ ਗੱਲ ਕਰਾਂਗੇ ਤੇ ਸਾਰੇ ਦੇਸ਼ ਦੀ ਸਮੁੱਚੀ ਬਾਕੀ ਕਿਸਾਨੀ ਨੂੰ ਅਸੀਂ ਆਪਣੇ ਨਾਲੋਂ ਅਲੱਗ ਕਰ ਲਾਂਗੇ ਤੇ ਇਹੋ ਸਰਕਾਰ ਚਾਹੁੰਦੀ ਆ ਕਿ ਉਹ ਅਲੱਗ ਕਰ ਲਏ ਤੁਸੀਂ ਤੁਸੀਂ ਪ੍ਰਸਮ ਜੀ ਸੇ ਤੁਸੀਂ ਇਹ ਕਹਿ ਰਹੇ ਹੋ ਕਿ ਪੰਜਾਬ ਬਨਾਮ ਕੇਂਦਰ ਦੀ ਲੜਾਈ ਬਣਾਈ ਜਾ ਰਹੀ ਜਾਣਬੁੱਝ ਕੇ ਇਹ ਬਣ ਗਈ ਹੈ ਬਣਾਈ ਨਹੀਂ ਜਾ ਰਹੀ ਹੈ ਬਣ ਗਈ ਹੈ ਔਰ ਮੈਂ ਤੁਹਾਨੂੰ ਇੱਕ ਗੱਲ ਅਗਲੀ ਵੀ ਦੱਸ ਦਿਆਂ ਇਹ ਕੱਲੀ ਇੱਥੇ ਲੜਾਈ ਨਹੀਂ ਰੁਕਣੀ ਇਹ ਜੋ ਸਮਝਾਉਣਾ ਸਮਝਾਉਣ ਦੇ ਵੇਲੇ ਤੋਂ ਲੰਘੇ ਸੋਹੀ ਸਾਹਿਬ ਜਿੰਨਾ ਮਰਜ਼ੀ ਸਮਝਾਈ ਜਾਣ ਮੈਂ ਅੱਜ ਤੁਹਾਡੇ ਚੈਨਲ ਤੇ ਕਹਿ ਰਿਹਾ ਉਹ ਜੋ ਚੀਜ਼ ਸਮਝ ਗਏ ਆ ਉਹਦੇ ਤੋਂ ਅਗਲਾ ਏਜੰਡਾ ਦੇਸ਼ ਦੇ ਵਿੱਚ ਫੈਡਰਲਿਜ਼ਮ ਨੂੰ ਮਜ਼ਬੂਤ ਕਰਨ ਦਾ ਆ ਰਿਹਾ ਸੂਬਿਆਂ ਦੇ ਵੱਧ ਅਧਿਕਾਰਾਂ ਦਾ ਆ ਰਿਹਾ ਕੇਂਦਰ ਦਾ ਇਹ ਬਿਲਕੁਲ ਕੋਈ
एरिया ही नहीं सी एग्रीकल्चर जिहदे विच इन्हां ने अपना नक खबो लिया हुणे नक कटिया जाऊगा तां ही किसानां नूं जिहड़ा राहत मिलनी आ। और ये देखियो कि आने वाले समय च सारे सूबियां ने इस नूं सूबियां दे इक फैडरल ढांचे नूं मजबूत करन दे एजेंडे ते हौली हौली आ जाणा। हरदीप सिंह किंगरा, जो तुसीं वार वार ये गल कहने कि एम एस पी वाली एक लाइन पा दो सर, तुसीं फैडरल स्ट्रक्चर की गल नहीं करते सर, फैडरल स्ट्रक्चर तुहाडा एजेंडा नहीं हैगा? देखो मैं फैडरल स्ट्रक्चर दे बिल्कुल हक च हां, एवोल्यूशन ऑफ डेमोक्रेसी दे विच केंद्र नूं हमेशा ही ग्रेजुअली अपने अधिकार छड्डने चाहिए है, दैट इज कॉल्ड एवोल्यूशन ऑफ डेमोक्रेसी, डेमोक्रेसी का अगां वधण का तरीका है। जे किते भी फैडरलिज्म जिहड़ा है वह कैजुअलिटी हुंदा हैगा, उहदे उत्ते कोई हमला हुंदा हैगा ਤਾਂ ਉਹ ਕੇਂਦਰੀਕਰਨ ਜਿਹੜਾ ਡਿਕਟੇਟਰਸ਼ਿਪ ਵੱਲ ਵੱਧਦਾ ਹੈਗਾ ਕੰਟਰੀ, ਔਰ ਦੇਸ਼ ਜਿਹੜਾ ਹੈ ਉਹ ਡਿਕਟੇਟਰਸ਼ਿਪ ਵੱਲ ਵੱਧ ਰਿਹਾ। ਮੈਂ ਨਹੀਂ ਕਹਿ ਰਿਹਾਗਾ, ਬਹੁਤ ਲੋਕ ਲਿਖ ਰਹੇ ਆ ਇਹਦੇ ਬਾਰੇ, ਪੋਲੀਟੀਕਲ ਐਨਾਲਿਸਟ ਲਿਖ ਰਹੇ ਵੀ ਅਸੀਂ ਕਰ ਕੀ ਰਹੇ ਹਾਂ। ਇਸ ਕਰਕੇ ਇੱਕ ਹੋਰ ਤੁਹਾਨੂੰ ਦੱਸਦਾ ਮੈਂ, ਜਿਹੜਾ ਕਿਸੇ ਵੀ ਤਰੀਕੇ ਨਾਲ ਖੇਤੀ ਜਿਹੜਾ ਹੈ ਔਰ ਵਪਾਰ ਜਿਹੜਾ ਖੇਤੀ ਦੀਆਂ ਜਿਹੜੀ ਮਾਰਕੀਟ ਹੈ ਔਰ ਮੇਲੇ, ਇਹ ਕੇਂਦਰ ਦਾ ਅਧਿਕਾਰ ਖੇਤਰ ਹੀ ਨਹੀਂ ਹੈਗਾ, ਇੱਥੇ ਕਾਨੂੰਨ ਬਣਾਇਆ ਕਿਵੇਂ ਕੇਂਦਰ ਨੇ? ਠੀਕ ਹੈ, ਮੈਨੂੰ ਤਾਂ ਇਹ ਨਹੀਂ ਸਮਝ ਆਏਗੀ। ਮਿਸਟਰ ਸੋਈ ਤੁਹਾਡੇ 'ਤੇ ਇਲਜ਼ਾਮ ਬਹੁਤ ਵੱਡਾ ਹੈ ਕਿ ਤੁਸੀਂ ਸੂਬਿਆਂ ਦੇ ਅਧਿਕਾਰਾਂ ਨੂੰ ਘੱਟ ਕਰਨ ਦੇ ਵਿੱਚ ਲੱਗੇ ਹੋਏ ਹੋ, ਸੂਬਿਆਂ ਕੋਲ ਜਿਹੜਾ ਸਰਮਾਇਆ ਸਰ ਉਹਨੂੰ ਖਿੱਚਣ ਵਿੱਚ ਲੱਗੇ ਹੋਏ ਹੋ, ਸਰ ਇਸ ਦਾ ਜਵਾਬ ਹੈਗਾ ਤੁਹਾਡੇ ਕੋਲ? ਮਿਸਟਰ ਸੋਈ, ਦੇਖੋ ਇਸ ਤਰ੍ਹਾਂ ਹੁੰਦਾ ਹੈ ਕੇ ਪੀ ਜੀ, ਆ ਜਿਹੜੇ ਬੜੇ ਹੀ ਬੜੇ ਸਿਆਣੇ ਜਿਹੜੇ ਬੰਦੇ ਤੁਸੀਂ ਦੋ ਕੋ ਪੈਨਲਿਸਟ ਨੇ, ਲੇਕਿਨ ਇਹਨਾਂ ਨੂੰ ਆਹ ਗੱਲ ਸਮਝ ਕਰਨੀ ਚਾਹੀਦੀ ਹੈ ਕਿ ਜੇ ਕਿਸੇ ਇੱਕ ਪਾਰਟੀਕੁਲਰ ਵਰਗ ਦਾ, ਚਾਹੇ ਉਹ ਸਾਡਾ ਕਿਸਾਨ ਹੈ ਜਿਹੜਾ ਕਿ 54% ਜਿਹੜਾ ਕਿਸਾਨ ਜਿਹੜਾ ਕਿਸਾਨੀ ਦੇ ਵਿੱਚ ਸਾਡਾ ਕਿੱਤਾ ਲੱਗਿਆ ਹੋਇਆ ਹਿੰਦੁਸਤਾਨ ਦਾ, 18% ਕੰਟਰੀਬਿਊਸ਼ਨ ਜੀ ਡੀ ਪੀ ਦੀ ਹੈਗੀ ਹੈ, ਅਤੇ ਜੇ ਅਸੀਂ ਉਹਨੂੰ ਸੁਧਾਰਨਾ ਚਾਹੁੰਦੀ ਹੈ ਸੈਂਟਰ ਗੌਰਮੈਂਟ, ਅਤੇ ਆ ਫੈਡਰਲ ਢਾਂਚੇ 'ਤੇ ਕੋਈ ਵੀ ਅਟੈਕ ਨਹੀਂ ਹੈ, ਨੰਬਰ 1। ਨੰਬਰ 2, ਜਦੋਂ ਸਾਨੂੰ ਪਤਾ ਲੱਗਦਾ ਹੈਗਾ ਕਿ ਪੰਜਾਬ ਦਾ ਕਿਸਾਨ 95% ਕਿਸਾਨ ਕਰਜ਼ੇ ਦੇ ਵਿੱਚ ਡੁੱਬਿਆ ਹੋਇਆ ਹੈ, ਸਾਨੂੰ ਉਹਦੇ 'ਚ ਰਾਈਟ ਹੈਗਾ ਅਸੀਂ ਕਿਸਾਨਾਂ ਦੀ ਪੱਧਰ ਚੁੱਕਣ ਦਾ, ਸਾਨੂੰ ਜੇ ਪਤਾ ਲੱਗਦਾ ਕਿ 1200 ਖੁਦਕੁਸ਼ੀਆਂ ਹੁੰਦੀਆਂ ਨੇ ਹਰ ਵਰੇ, ਸਾਨੂੰ ਰਾਈਟ ਹੈ। ਸਰ ਕਾਰਪੋਰੇਟ ਕਰਜ਼ੇ ਵਿੱਚ ਨਹੀਂ ਡੁੱਬਿਆ ਹੋਇਆ, ਸਰ ਕਾਰਪੋਰੇਟ ਕਰਜ਼ੇ ਵਿੱਚ ਨਹੀਂ ਡੁੱਬਿਆ ਹੋਇਆ ਸਰ, ਅਸੀਂ ਉਸ ਦੇ ਕਰਜ਼ੇ ਮਾਫ ਕਰ ਦਿੰਦੇ ਹਾਂ। ਕਿਸਾਨ ਦਾ ਕਰਜ਼ਾ ਤੁਹਾਨੂੰ ਦੇਖਦਾ ਪਿਆ ਸਰ, ਉਹਦਾ ਵੀ ਵੇਵ ਕਰੋ ਨਾ ਸਰ। ਭਾਈ ਸਾਹਿਬ, ਆਹ ਇੰਡਸਟਰੀਸਟ, ਆਹ ਕਿਸਾਨ ਸਾਡਾ ਉਹ ਇੰਡਸਟਰੀਸਟ ਹੈ ਜਿਹਦੇ ਕੋਲ 2 ਕਿੱਲੇ ਪੈਲੀ ਹੈ, ਜਿਹਦੇ ਕੋਲ 2.5 ਕਿੱਲੇ ਪੈਲੀ ਹੈ, 85% ਨੇ ਉਹ। ਨੰਬਰ 3 ਜਿਹੜੀ ਗੱਲ ਕਰਨੀ ਚਾਹੁੰਦਾ ਮੈਂ, ਆ ਕਾਂਗਰਸ ਸਰਕਾਰ ਦਾ ਵਿੱਤ ਮੰਤਰੀ ਕਿਸਾਨਾਂ ਦੀ ਜਿਹੜੀ ਫ੍ਰੀ ਬਿਜਲੀ ਆ ਉਹਨੂੰ ਕੱਟ ਕਰਨ ਵਾਸਤੇ ਉਹਨਾਂ ਦੇ ਮੀਟਰ ਲਾਉਣੇ ਸ਼ੁਰੂ ਕਰਤੇ ਸੀ ਕਾਂਗਰਸ ਸਰਕਾਰ ਨੇ। ਦੇਖੋ ਕਾਂਗਰਸ ਸਰਕਾਰ ਨੇ ਹੁਣ ਆਪਣੀਆਂ ਨਾਕਾਮੀਆਂ ਦੇ ਪਿੱਛੇ 90,000 ਕਰੋੜ ਦਾ ਕਰਜ਼ਾ ਮੁੱਖ ਮਾਫ਼ ਕਰਨਾ ਸੀ ਇਹਨਾਂ ਨੇ, ਕਰਜ਼ਾ ਜਿਹੜਾ ਕਹਿੰਦੇ ਸੀਗੇ ਪੱਧਰ ਉੱਚਾ ਹੋ ਜਾਏਗਾ ਤੇ ਸਾਰੇ ਜਿਹੜੀ ਆਪਾਂ ਬੰਦੇ ਵਿਰੋਧ ਕਰਦੇ। ਠੀਕ ਹੈ, ਇਹ ਪੋਲੀਟੀਕਲ ਸਟੇਟਮੈਂਟ ਹੈ ਸਰ, ਡਾਕਟਰ ਕਮਲ ਜੀ ਤੇ ਪੋਲੀਟੀਕਲ ਸਟੇਟਮੈਂਟ ਹੈ ਸਰ, ਆਪਾਂ ਪਲੀਜ਼ ਨਾ ਸਰ, ਮੈਂ ਪਹਿਲਾਂ ਕਿਹਾ ਸੀ ਭਾਸ਼ਣ ਨਾ ਦਿਓ ਸਰ, ਭਾਸ਼ਣ ਨਾ ਦਿਓ। ਮਿਸਟਰ ਕਿੰਗਰ ਇੱਕ ਮਿੰਟ ਪਲੀਜ਼, ਪ੍ਰਸਮਜੀਤ ਸਿੰਘ ਲਾਸਟ ਕਮੈਂਟ ਸਰ ਤੁਹਾਡਾ ਚਾਹੀਦਾ, ਪ੍ਰਸਮਜੀਤ ਸਿੰਘ ਇੱਕ ਮਿੰਟ ਪਲੀਜ਼, ਮਿਸਟਰ ਕਿੰਗਰਾ, ਮਿਸਟਰ ਸੋਈ ਇੱਕ ਮਿੰਟ ਪਲੀਜ਼, ਇੱਦਾਂ ਨਾ ਕਰੋ, ਇੱਦਾਂ ਮੈਂ ਪ੍ਰਸਮਜੀਤ ਸਿੰਘ ਸਰ, ਜਿਹੜੇ ਸਿਆਸੀ ਮੋਰਚੇ ਸਰ ਕਿਸਾਨਾਂ ਦਾ ਅੰਦੋਲਨ ਖਰਾਬ ਤਾਂ ਨਹੀਂ ਕਰ ਦੇਣਗੇ ਪ੍ਰਸਮਜੀਤ ਸਿੰਘ? ਨਹੀਂ, ਮੇਰਾ ਖਿਆਲ ਹੈ ਕਿ ਜਦੋਂ ਇੰਨੀ ਵੱਡੀ ਮੋਬਿਲਾਈਜੇਸ਼ਨ ਹੈ ਤੇ ਹਰ ਪਾਰਟੀ ਕੋਸ਼ਿਸ਼ ਤੇ ਕਰੂਗੀ ਕਿ ਮੈਂ ਆਪੋ ਆਪਣੀਆਂ ਵੋਟਾਂ ਇੰਟੈਕਟ ਰੱਖਾਂ, ਲੂਜ਼ ਨਾ ਹੋ ਜਾਣ, ਘੱਟੋ ਘੱਟ ਜੇ ਵਧਣ ਨਾ ਤੇ ਮੈਂ ਕਿਤੇ ਪਿੱਛੇ ਨਾ ਰਹਿ ਜਾਵਾਂ। ਸਿਆਸਤ ਜਿਹੜੀ ਆ ਮੈਨੂੰ ਲੱਗਦਾ ਇਸ ਵੇਲੇ ਤੇ ਕਿਸਾਨਾਂ ਦੇ ਪਿੱਛੇ ਖਿੱਚੀ ਗਈ ਹੈ, ਉਹੀ ਅਕਾਲੀ ਦਲ ਜਿਹੜਾ ਕਿਤੇ ਇਸੇ ਹੀ ਬੀਜੇਪੀ ਦੇ ਗੰਧੇੜੇ ਚੜ੍ਹੇ ਰਹਿੰਦਾ ਸੀ, ਮੋਢਿਆਂ ਦੇ ਚੜ੍ਹਿਆ ਰਹਿੰਦਾ ਸੀ, ਅੱਜ ਉੱਤਰ ਕੇ ਸੜਕਾਂ ਤੇ ਤੁਰਿਆ ਫਿਰਦਾ ਕਿ ਨਹੀਂ ਅਕਾਲੀ ਦਲ? ਤੇ ਹੁਣ ਉਹ ਉਸੇ ਹੀ ਰੂਪ ਚ ਆਇਆ ਕਿ ਨਹੀਂ ਜਿਹੜਾ ਉਹਦਾ 70ਵਿਆਂ ਦੇ ਵਿੱਚ ਰੂਪ ਹੁੰਦਾ ਸੀਗਾ ਕਿ ਗੁਰਦੁਆਰਿਆਂ ਚੋਂ ਮੋਰਚੇ ਲਾਉਣੇ, ਜਿਹੜੇ ਐਮਰਜੈਂਸੀ ਦੇ ਵਿਰੁੱਧ ਲਾਏ ਸੀਗੇ ਕਾਂਗਰਸ ਦੇ ਵਿਰੁੱਧ? ਇਸ ਕਰਕੇ ਇਹ ਤੇ ਖਿੱਚੀ ਗਈ ਆ ਸਿਆਸਤ, ਹੁਣ ਸਿਆਸਤ ਲੋਕ ਬਹਾਰ ਤੇ ਲੋਕ ਮੂਡ ਦੇ ਪਿੱਛੇ ਲੱਗੀ ਹੋਈ ਹੈ। ਹਾਂ, ਇਹਨਾਂ ਕੋਲ ਕਿਉਂਕਿ ਆਰਗੇਨਾਈਜ਼ਡ ਸਟਰੈਂਥ ਹੁੰਦੀ ਆ, ਕਿਤੇ ਖਰਾਬ ਤੇ ਕਰ ਸਕਦੀ ਆ, ਪਰ ਇਸ ਵੇਲੇ ਹਾਲ ਦੀ ਘੱਟੀ ਕਿਸਾਨ ਜਿਹੜੇ ਆ ਬਿਲਕੁਲ ਸਤਰਕ ਆ, ਇਸੇ ਕਰਕੇ ਉਹ ਆਪਣੀਆਂ ਰੈਲੀਆਂ 'ਚ ਇਹਨਾਂ ਨੂੰ ਫਟਕਣ ਨਹੀਂ ਦਿੰਦੇ, ਇਹ ਆਪਣੀਆਂ ਅਲੱਗ ਮਜ਼ਾਰੇ ਅਲੱਗ ਰੈਲੀਆਂ ਕਰਦੇ ਆ। ਔਰ ਜਿਹੜਾ ਮੇਰਾ ਵੀਰ ਸੋਹੀ ਸਾਹਿਬ ਕਹਿ ਰਹੇ ਕਿ ਵਾਰ ਵਾਰ ਅਸੀਂ ਬਿਲਕੁਲ ਠੀਕ ਹੈ, ਅਸੀਂ ਅਮੀਰ ਕਰਨਾ ਚਾਹੁੰਦੇ ਹਾਂ, ਕਰਜ਼ਿਆਂ ਦੀ ਗੱਲ ਆ ਇਹਨਾਂ ਨੇ ਕੀਤੀ,
ਤੁਸੀਂ ਸਾਡੇ ਦੇਸ਼ ਦੇ ਅੰਦਰ ਹਰ ਸਾਲ 2 ਤੋਂ 2.5 ਲੱਖ ਕਰੋੜ ਰੁਪਇਆ ਕਾਰਪੋਰੇਟਾਂ ਦਾ ਤੁਸੀਂ ਕਰਜ਼ਾ ਮਾਫ ਕਰਦੇ ਮਾਫ ਕਰਦੇ ਹੋ ਪੰਜਾਬ ਦਾ ਮਾਫ ਕਰਦੇ ਹੋ ਪੰਜਾਬ ਦਾ 50,000 ਕਰੋੜ ਹੀ ਕਰਵਾ ਦਿਓ ਸੋਹੀ ਸਾਹਿਬ ਜੇ ਤੁਹਾਨੂੰ ਇੰਨਾ ਹੀ ਹਿੱਸਾ ਫਾਰਮਰ ਦਾ ਜਾ ਕੇ ਜਾਓ ਨਾ ਉਹਨਾਂ ਨੂੰ ਕਹੋ ਕਿ ਸਾਡਾ ਇੰਨਾ ਤੁਸੀਂ ਮੇਰੇ ਨਾਲ ਬਹਿਸ ਕਰਦੇ ਪਏ ਜੇ ਕੈਪਟਨ ਅਮਰਿੰਦਰ ਸਿੰਘ ਨੂੰ ਕਹਿ ਦਿਓ ਆ ਕਿੰਗੜਾ ਜੀ ਨੂੰ ਕਹਿ ਦਿਓ ਜਾ ਕੇ ਕਰਵਾ ਦੇ ਕੈਪਟਨ ਅਮਰਿੰਦਰ ਸਿੰਘ ਕੋਲੋਂ ਆ ਜਿਹੜੇ ਇੰਨੇ ਇੰਨੇ ਦੇ ਚਲੋ ਬਹੁਤ ਧੰਨਵਾਦ ਪ੍ਰਸਮਜੀਤ ਸਿੰਘ ਤੁਹਾਡਾ ਪ੍ਰਸਮਜੀਤ ਸਿੰਘ ਬਹੁਤ ਧੰਨਵਾਦ ਡਾਕਟਰ ਕਮਲ ਜੀ ਤੇ ਸੋਈ ਤੁਹਾਡਾ ਵੀ ਬਹੁਤ ਧੰਨਵਾਦ ਹਰਦੀਪ ਸਿੰਘ ਕਿੰਗਰਾ ਤੁਹਾਡਾ ਵੀ ਬਹੁਤ ਧੰਨਵਾਦ ਤੁਸੀਂ ਇਸ ਡਿਬੇਟ 'ਚ ਦੇਖ ਲਿਆ ਕਿ ਕਾਰਪੋਰੇਟਸ ਲਈ ਸਿਆਸਤ ਕੀ ਸੋਚਦੀ ਆ ਕਿਸਾਨਾਂ ਲਈ ਸਿਆਸਤ ਕੀ ਸੋਚਦੀ ਆ ਮੇਰੇ ਲਈ ਬੜਾ ਔਖਾ ਕਿ ਰੋਜ਼ ਮੈਂ ਇਹਨਾਂ ਤਿੰਨਾਂ ਕਾਨੂੰਨਾਂ ਦੇ ਬਾਰੇ ਵਿਸਥਾਰ ਸਹਿਤ ਬੋਲ ਸਕਾਂ ਜਾਂ ਵਿਸਥਾਰ ਸਹਿਤ ਸਵਾਲ ਲੈ ਸਕਾਂ ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸੈਗਮੈਂਟ ਵਾਈਸ ਰੋਜ਼ਾਨਾ ਅਸੀਂ ਇਹ ਸਵਾਲ ਪੁੱਛਦੇ ਹਾਂ ਪਰ ਇਹ ਸਭ ਦੇ ਵਿਚਾਲੇ ਜਦੋਂ ਇਹ ਕਹਿੰਦੇ ਆ ਕਿਸਾਨਾਂ ਨੂੰ ਅਸੀਂ ਸਮਝਾ ਦੇਵਾਂਗੇ ਉਦੋਂ ਕਿਸਾਨਾਂ ਦੇ ਲਈ ਮੇਰੇ ਕੋਲ ਸਵਾਲ ਇੱਕੋ ਹੀ ਹੁੰਦਾ ਇਹ ਕਿਸਾਨਾਂ ਨੂੰ ਬੇਵਕੂਫ ਕਿਉਂ ਸਮਝਦੇ ਪਏ ਆ ਕਿਸਾਨਾਂ ਨੂੰ ਇਹ ਕਿਉਂ ਸਮਝਦੇ ਪਏ ਆ ਇਹਨਾਂ ਨੂੰ ਪਤਾ ਕੁਛ ਨਹੀਂ ਉਹ ਕਿਸਾਨ ਜਿਹੜਾ ਦੇਸ਼ ਦਾ ਢਿੱਡ ਭਰਦਾ ਉਹ ਕਿਸਾਨ ਜਿਹੜਾ ਦੁਨੀਆ ਦੇ ਵਿੱਚ ਅੰਨਦਾਤਾ ਦੇ ਰੂਪ ਵਿੱਚ ਜਾਣਿਆ ਜਾਂਦਾ ਉਸ ਕਿਸਾਨ ਨੂੰ ਇਹ ਸਿਆਸਤ ਐਂ ਕੋ ਸਮਝਦੀ ਹੈ ਕਿ ਲਾਈ ਲੱਖ ਹੈਗੀ ਹੈ ਇਹ ਕਿਸਾਨਾਂ ਨੂੰ ਸਿਰਫ ਵੋਟ ਬੈਂਕ ਦੇ ਲਈ ਵਰਤਦੀ ਕਿਉਂ ਰਹਿੰਦੀ ਹੈਗੀ ਹੈ ਕਿਸਾਨ ਬਹੁਤ ਜਾਗਰੂਕ ਹੈ ਇਸੇ ਲਈ ਕਿਸਾਨਾਂ ਨੇ ਹੁਣ ਤੀਕਰ ਸਿਆਸਤ ਨੂੰ ਆਪਦੇ ਉੱਤੋਂ ਪਾਸੇ ਰੱਖਿਆ ਹੋਇਆ ਕਿ ਕਿਸਾਨ ਆਪਦਾ ਅੰਦੋਲਨ ਆਪ ਚਲਾਉਣਗੇ ਸਿਆਸਤ ਇਸੇ ਲਈ ਹੁਣ ਪੱਬਾਂ ਭਾਰ ਹੈ ਅਤੇ ਗੋਡਿਆਂ ਭਾਰ ਵੀ ਹੋਈ ਪਈ ਹੈ ਸੜਕਾਂ 'ਤੇ ਆਉਣਾ ਪੈ ਰਿਹਾ ਸਿਆਸਤ ਨੂੰ ਹੁਣ ਸਿਆਸਤ ਨੂੰ ਸਮਝ ਨਹੀਂ ਆ ਰਹੀ ਜਾਈਏ ਕਿੱਧਰ ਕਿਉਂਕਿ ਸਿਆਸਤ ਨੂੰ ਹਜੇ ਵੀ ਲੱਗਦਾ ਕਿ ਵੋਟ ਬੈਂਕ ਸਾਡੇ ਤੋਂ ਜਾ ਰਿਹਾ ਪਰ ਕਿਸਾਨ ਕਹਿੰਦਾ ਸਾਡੀ ਜ਼ਿੰਦਗੀ ਸਾਡੇ ਤੋਂ ਜਾ ਰਹੀ ਹੈ ਬਹੁਤ ਧੰਨਵਾਦ।